जस टीवी देख रहे हो तुसी, मैं के पी सिंह टू द पॉइंट में तुहाडा सब दा स्वागत करदा। हाथरस कांड इत्थे जो कुछ होया उसने साडे पूरे समाज नूं शर्मसार करके रख दिता है। शर्मसार करन वाली ये घटना वापरती है, उस तो बाद सरकार ते प्रशासन दा की रोल रहिंदा है, ये अपने आप विच बहुत सवाल खड़ा करता है। सवाल इस करके खड़ा करता है कि रात दे हनेरे दे विच संस्कार कर दिता जांदा है परिवार की गैर मौजूदगी विच। जबर जनाह ते इल्ज़ाम है, परिवार इल्ज़ाम लगाउंदा है, मुलजम फड़े भी जाते हैं, उस तो बाद फोरेंसिक रिपोर्ट के दस्या जाता है कि जबर जनाह नहीं होया। पर सियासत है जबर जनाह नूं लैके गुस्से विच है, पूरा देश गुस्से विच है, सवाल पूछ रहा। इस सवालों के विचाले पूरे पिंड की घेराबंदी कर दी जाती है, उत्थे पहरा लगा दिता जाता है, मीडिया नूं जाण तक की इजाजत नहीं दी जाती। तस्वीरां तुसीं सारे देख रहे हो लगातार। असीं सवाल इक्को पुछां कि हाथरस कांड की हकीकत की है। एक धी होर जबरदस्ती का शिकार हो गई, उस तो बाद जबरी संस्कार कर दिता गया। तीन तस्वीर तुम दिखाने, ये तीन तस्वीर सारी जड़ी इस वक्त घटना हैगी उसनू बयान कर रही ने। रात वेले संस्कार किया जाता है, संस्कार करन दे पिछे मजबूरी दसी जाती प्रशासन वल्लों कि लाश की हालत इहोजी सी कि उसनू रख्या नहीं जा सकता सीगा। ते इहो जे जदों बयान दिते जांदे उस तों बाद परिवार कहिंदा सानू तां नज़रबंद किया होया सी, कैद किया होया सीगा। परिवार इत्थों तक भी कह रहा है कि हुण वी उहनां दे मोबाइल खोए हुए है। दूजी तस्वीर तुसीं देख रहे हो जिथे आगुआं नूं धक्के वज रहे है, ये आगू किहड़े किहड़े है तुहानूं तस्वीरां विच देख रहे हैं, डैरको ब्रायन ते गांधी परिवार, होर इस तों इलावा होर जिहड़े आगू उत्थे पहुँचते हैं उहनां नाल भी धक्का मुक्की हुंदी है। तीजी तस्वीर तुसीं देख रहे हो डीएम राही दबाव पाया जाता है, परिवार से दबाव पाया जाता है। तो इतों तक डीएम साहब जो कहते हैं कि असी इतने रहना, कुछ मीडिया चला गया, कुछ ने चले जाना, तो तुसी आपदे बयान सोच समझ के दियो। इस अलावा होर भी बहुत कुछ कहते डीएम साहब। ये डीएम साहब सरकार का चेहरा होंगे है, जो डीएम यहोजियां गल्ला करन वीडियो वायरल हो जाए तो उदों सवाल पूछने लाजमी हो जाते हैं कि उत्थों दा पुलिस प्रशासन सिविल प्रशासन चाहता की है, सरकार की चाहती है, पैरा क्यों लगा दिता जाता है, तो सवाल क्यों पूछा जाएगा। वड्डा सवाल असं ये पूछांगे इस डिबेट विच, हाथरस कांड तो बाद यूपी सरकार ने पीड़िता दे पिंड ते पैरा क्यों लाया। इस सवाल ते चर्चा करांगे, पैनल साडा मौजूद हैगा, उन्हां तुहाडा तारुफ करा रहा। अमनदीप स्टूडेंट लीडर है PSU ललकार तो ने, स्टूडेंट एक्टिविस्ट ने। दीवान अमित अरोड़ा भारतीय जनता पार्टी के बुलारे है, बहुत ही सीनियर आगू है, तो कॉलम वगैरह भी लिखते रहते हैं। यह गुरमीत मांगट कांग्रेस के बुलारे है, ये यूपी ची इस वेले बैठे हुए हैं, इन्हों तो सारी स्थिति समझ की कोशिश करें। डॉक्टर पायल गर्ग एक्टिविस्ट के तौर पर विचरते हैं, सबका रजिस्ट्रार ने बाफरी यूनिवर्सिटी ऑफ हेल्थ साइंसिस के, तो जोड़े हूँ रोस मुजाहरे हो रहे उन्होंने भी इन्होंने हिस्सा लिया, कैंडल मार्च क्ढे गए हैं पंजाब भी। सारे मैं उन्होंने बहुत स्वागत करते हैं। सर पहला सवाल दीवान अमित अरोड़ा, सुभाविक है तुम्हें पूछना मानता, तुम्हारी सरकार है उत्थे। दीवान अमित अरोड़ा, ये सब कुछ होया उस तो बाद पिंड ते पैरा क्यों लगा दिता गया? अमित अरोड़ा तुम चाहते हो कि कोई कवरेज ना हो, सच है किसी पता ना लगे? पीपी सिंह जी बहुत बहुत धन्यवाद, अज असी यस पंजाब ते बैठे हाँ और बहुत ही दर्दनाक विषय, मार्मिक विषय जिहड़ा है अज तुसी अपने चैनल ते उठाया। पहले तो मैं ये कहांगा कि बहुत ही मंदभागी घटना जिहड़ी है ये हाथरस की हुई है, और जिहड़ी गल तुसी अज दा विषय लैके चल रहे हो कि भी उत्थे पहरा क्यों लगाया, मैं स्पष्ट करना चाहांगा कि SIT दी जांच जिहड़ी है वो योगी सरकार ने बिठाई है, और SIT जिहड़ी है वो जिथे ये मंदभागी घटना की जिहड़ी है जांच कर रही है, और पुलिस प्रशासन और DM की भूमिका की जांच भी कर रही है। तो इस करके जांच प्रभावित ना हो, इस करके किसी भी उस पिंड उस परिवार तक जाने की जिहड़ी है ये SIT के हुक्मों के मुताबिक जिहड़ी है ये कार्रवाई की जा रही है। अमित जी आने लानी एमरजेंसी कह दी उन्होंने, फिर असी इन्वेस्टिगेशन चल रही है, इन्वेस्टिगेशन सब
प्राथमिक तौर पर जरूरी है, जिहड़ी जांच प्राथमिक तौर पर जरूरी है वह जांच हो लंदे सर, जां तुसीं इह डिक्लेयर कर दो सर जिथे ते तुहाडी सरकार है मीडिया रिपोर्टिंग नहीं होगी। जांच कुड़ी दी लाश रखन तो पहला भी हो सकती सी, उन्हूं अग लाउणा बहुत जरूरी नहीं बनता सी, उत्थे सबूतां नूं मिटाउण दे लई पुलिस प्रशासन नाल मिलिया होया। असल गल इह है, मैं आ रहा अमनदीप तुहाडे कोल आऊंगा, मैं आ रहा अमनदीप आऊंगा तुहाडे कोल, तुहाडा सवाल बड़ा वाजिब है, मैं आऊंगा। अमित जी सर जां तां डिक्लेयर कर दो जिथे साडी सरकार उत्थे मीडिया रिपोर्टिंग नहीं होगी। वो ऐसा है कि पालघर की घटना हुई महाराष्ट्र दे विच, जिन्हें विरोधी लीडर जिहड़े है यह अज उत्थे धरना प्रदर्शन कर रहे ने, पालघर की जिहड़ी घटना सी उत्थे नहीं कोई पहुंचिया। नहीं बिल्कुल ठीक है, तुहाडा सवाल जायज है सर, मैं राजस्थान वाला सवाल भी इन्हां नूं करूंगा, महाराष्ट्र वाला भी करूंगा सर, एक मिनट मिस्टर मागट आ रहा सर, मैं ਮੈਨੂੰ ਗੱਲ ਪੂਰੀ ਕਰ ਲੈਂਦੇ ਹੋ। ਪੰਜਾਬ ਚ 120 ਲੋਕ ਜ਼ਹਿਰੀਲੀ ਸ਼ਰਾਬ ਦੇ ਨਾਲ ਸਰ ਨਾ ਆਓ ਸਰ ਪੰਜਾਬ ਤੇ ਨਾ ਆਓ। ਅਮਿਤ ਜੀ ਇਹ ਸਵਾਲ ਹਾਥਰਸ ਦਾ ਸਰ, ਨਾ ਇਦਾਂ ਕਰੋ, ਇਹ ਇਹਦਾ ਡਿਬੇਟ ਵੀ ਡੀਰੇਲ ਨਹੀਂ ਕਰ ਸਕਦੇ। ਅਮਿਤ ਜੀ ਪਲੀਜ਼, ਮੇਰੀ ਰਿਕੁਐਸਟ ਹੈ ਤੁਹਾਨੂੰ। ਐਸਾ ਹੈ ਕਿ ਐਮਰਜੈਂਸੀ ਤਾਂ ਪੰਜਾਬ ਚ ਵੀ ਲੱਗਣੀ ਚਾਹੀਦੀ ਸੀ, ਇਹਨਾਂ ਨੇ ਲਾਈ ਸੀ, ਇੱਥੇ ਤਾਂ ਕੋਈ ਵੀ ਲੀਡਰ ਨਹੀਂ ਪਹੁੰਚਿਆ, ਇਹਨਾਂ ਦਾ ਰਾਹੁਲ ਗਾਂਧੀ ਵੀ ਨਹੀਂ ਪਹੁੰਚਿਆ ਪੰਜਾਬ ਦੇ ਵਿੱਚ, ਪਾਲਘਰ ਦੇ ਵਿੱਚ ਕੋਈ ਲੀਡਰ ਨਹੀਂ ਪਹੁੰਚਿਆ, ਬਾਲੀਵੁੱਡ ਦੇ ਵਿੱਚ ਡਰੱਗ ਦਾ ਜਿਹੜਾ ਵੈ ਬਾਬਾ ਅਮੀ ਜੀ ਹੈ। ਅਮੀ ਜੀ ਇਹ ਡਿਬੇਟ ਡੀਰੇਲ ਨਹੀਂ ਹੋ ਸਕਦੀ ਸਰ, ਨਹੀਂ ਹੋ ਸਕਦੀ ਡੀਰੇਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਇਹ ਡੀਰੇਲ ਨਹੀਂ ਹੋ ਸਕਦੀ ਸਰ। ਜਿਹੜਾ ਸਵਾਲ ਦਾ ਜਵਾਬ ਮੰਗਿਆ ਜਾ ਰਿਹਾ ਉਹਦਾ ਜਵਾਬ ਦਿਓ ਸਰ, ਮੂੰਹ ਨਹੀਂ ਖੋਲਿਆ। ਅਮੀ ਜੀ ਮੇਰੇ ਸਵਾਲ ਦਾ ਜਵਾਬ ਹੈਗਾ ਤੁਹਾਡੇ ਕੋਲ ਸਰ ਜਾਂ ਨਹੀਂ ਹੈਗਾ? ਨਹੀਂ ਦੱਸੋ ਤੁਸੀਂ, ਮੈਂ ਜਵਾਬ ਸਰ ਮੈਂ ਤੁਹਾਨੂੰ ਸਵਾਲ ਕਰ ਰਿਹਾ ਸਰ, ਰਾਤ ਵੇਲੇ ਉਸ ਕੁੜੀ ਦੀ ਲਾਸ਼ ਦਾ ਸੰਸਕਾਰ ਕਿਉਂ ਕੀਤਾ ਗਿਆ ਸਰ? देखो ऐसा है कि सारी जांच जड़ी है SIT कर रही है, सारिया चीजां जांच तो बाद सामने आ जाएगी। चलो ठीक है गुरमीत मांगट सर, तुसी भी इस मुद्दे सिर्फ सियासत करते पे हो, तुहाडे सूबे जिथे तुहाडी सरकार है सर उत्थे तुसी जांदे नहीं पेगे, उत्थे भी जाओ ना धरने दो उत्थे। केपी जी सब तो पहला ते मैं अपना विरोध दर्ज कराऊंगा अरोड़ा साहब नूं, ओ जिहड़े काले कानून किसानी दे लांदे उहदे लई। दूजी गल जिहड़ी तुसीं कह रहे हो भी जिथे साडी सरकार है, तुसीं कहना चाहुंदे राजस्थान दा जी? राजस्थान दे विच जदों मनभागी घटना होई उसे वेले पुलिस ने उहदे ते एक्शन लिया, कार्रवाई कीती गई, उत्थे दी पुलिस ने 8-10 दिन रिपोर्ट लिखण तों मना नहीं कीता, उत्थे दी पुलिस ने अपनी जिम्मेवारी तो नहीं भजी हैगी, उत्थे दी पुलिस ने रात नूं कुड़ी नूं भला संस्कार करता, परिवार नूं मौका नहीं दिता। सो बेसिकली ए बीजेपी दे कोल जवाब है नहीं का, इन्हां नूं सिर्फ ते सिर्फ की है इवेंट मैनेजमेंट करन दी इन्हां नूं आदत पई हुई है भी। राजस्थान दे विच दसो कानून ने किथे अपना काम नहीं कीता? आंकड़े पे NCERB दे, तुहाडा राजस्थान दे विच 5,997 रेप होया सर, 2019 दे आंकड़े है गुरमीत मांगट, मैं इन्हां नूं बरी नहीं कर रहा सर, पर सवाल तुहाडे ते भी है जिथे तुहाडी सरकार चलदी पई है। उत्तर प्रदेश के 3,065 मामले है सर, NCERB की रिपोर्ट मेरे को पई है, दसो गुरमीत मांगड़ की जवाब है तुहाडे कोले? केपी जी जवाब ये है जी, देखो गल ये है भी जे FIR नहीं होगी तो रिपोर्ट नहीं होगा, तो मैं एज अ जिम्मेवार सिटीजन से अपनी पार्टी का बुलारा होने के गल कह रहा हाँ भी इतने कोई ये नहीं कह रहा भी रेप क्यों हो रहे हैं, असीं इह कह रहे हैं भी जे रेप वर्गी कोई इंसीडेंट हो रहा है ठीक है उहदे विच सोसाइटी जिम्मेवार है, ते जे उस विक्टम नूं जस्टिस ना मिले उहदे लई सरकार जिम्मेवार है, कल्ली सोसाइटी भी जिम्मेवार नहीं सर, सिस्टम भी जिम्मेवार है, ये क्यों हो रही है ये घटनावां, सिस्टम भी जिम्मेवार है सर, कल्ली सोसाइटी जिम्मेवार नहीं हैगी। अमनदीप ठीक है मैं वापस आऊंगा, अमनदीप कुड़ियां सुरक्षित महसूस क्यों नहीं कर पा रही? अमनदीप मैं पूरे देश की गल कर रहा, मैं यही गल कहूंगी भी जदों देश दे विच जिहड़े पार्लीमेंट दे विच बैठियां ने सरकारां ओह जदों बलात्कारी ते वड्डे वड्डे हथियारे बैठे होण जिन्हां दे जिहड़े सूबे दे विच मुख्यमंत्री स्टेजां तों, इह तुसीं रिकॉर्डड भाषण है सुन सकदे हो, जदों योगी ने स्टेजां तों इह भाषण दित्ता है भी मुसलमान औरतां दे नाल उहनां दीआं कबरां चों कढ के बलात्कार करने चाहीदे ने, ਤਾਂ ਤੁਸੀਂ ਆਪ ਸੋਚੋ ਵੀ ਕਿੱਥੇ ਸੁਰੱਖਿਅਤ ਮਹਿਸੂਸ ਕਰਨਗੀਆਂ ਔਰਤਾਂ। ਇਕੱਲੀ ਉਹਦੀ ਗੱਲ ਨਹੀਂ ਵੀ ਕਿਸੇ ਮੁਸਲਮਾਨ ਔਰਤ ਦੀ ਗੱਲ ਹੈ, ਇਹ ਸਾਰੀਆਂ ਔਰਤਾਂ ਦੇ ਨਾਲ ਇੱਕ ਹਥਿਆਰ ਵਜੋਂ ਵਰਤਿਆ ਜਾਂਦਾ। ਹੁਣ ਮੈਂ ਇੱਕ ਇੱਥੇ ਕੋਟੇਸ਼ਨ ਹੈ, ਵੀਰ ਸਾਵਰਕਰ ਜਿਹੜੇ ਇਹਨਾਂ ਦੇ RSS ਦੇ ਸੋ ਕਾਲਡ ਗੁਰੂ ਬਣਦੇ ਨੇ
ਉਹਨਾਂ ਦੀ ਇੱਕ ਕੋਟੇਸ਼ਨ ਹੈ ਵੀ ਉਹਨਾਂ ਦੀ ਕਿਤਾਬ ਹੈ ਭਾਰਤੀ ਇਤਿਹਾਸ ਦੇ 6 ਸ਼ਾਨਦਾਰ ਕਾਲ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੁਸਲਮਾਨ ਔਰਤਾਂ ਨਾਲ ਬਲਾਤਕਾਰ ਨਿਆਂਸੰਗਤ ਹੈ, ਜਦੋਂ ਮੌਕਾ ਮਿਲੇ ਇਹ ਨਾ ਕਰਨਾ ਬਹਾਦਰੀ ਨਹੀਂ ਸਗੋਂ ਕਾਇਰਤਾ ਹੈ। ਇਹ ਹੁਣ ਜੇ ਇਹਨਾਂ ਦੇ ਜਿਹੜੇ ਆਦਰਸ਼ ਨੇ ਭਾਜਪਾ ਦੇ RSS ਵਰਗੇ ਸੰਗੀ ਲਾਣੇ ਦੇ, ਜਦੋਂ ਉਹ ਇਹ ਜਿਹੀਆਂ ਗੱਲਾਂ ਕਰ ਰਹੇ ਨੇ ਤਾਂ ਤੁਸੀਂ ਆਪ ਸੋਚੋ ਵੀ ਇਹ ਕਿਹੋ ਜਿਹੇ ਸਰਕਾਰਾਂ ਜਦੋਂ ਸਰਕਾਰਾਂ 'ਚ ਬੈਠੇ ਨੇ ਤਾਂ ਕੀ ਕਰਨਗੇ, ਕੀ ਥੱਲੇ ਥੱਲੇ ਜਿਹੜੇ ਇਹੋ ਜਿਹੇ ਐਲੀਮੈਂਟ ਨੇ ਜਿਹੜੇ ਗੁੰਡਾਗਰਦੀ ਕਰਦੇ ਨੇ, ਬਲਾਤਕਾਰ ਵਾਂਗੂ ਸੋਚਦੇ ਨੇ, ਦਰਿੰਦਗੀ ਸੋਚਦੇ ਆ, ਉਹਨਾਂ ਨੂੰ ਸ਼ਹਿ ਮਿਲਦੀ ਆ, ਕੁਲਦੀਪ ਸਿੰਘਰ ਵਰਗਿਆਂ ਨੂੰ ਮਿਲਦੀ ਆ, ਉਨਾਓ ਕਥੂਆ ਹੋਣ ਵਾਲੀ ਗੱਲ, ਜਿਹੜੇ ਮਰਜ਼ੀ ਪਿਛਲੇ ਸਮਿਆਂ ਦੇ ਵਿੱਚ ਚੱਕ ਕੇ ਦੇਖ ਲਓ ਘਟਨਾਵਾਂ ਨੂੰ, ਸਰਕਾਰਾਂ ਅਸਲ ਵਿੱਚ ਬਲਾਤਕਾਰੀਆਂ ਨੂੰ ਸ਼ਹਿ ਦਿੰਦੀਆਂ ਨੇ ਜਾਤ ਪਾਤ ਦੇ ਨਾਮ ਉੱਤੇ, ਔਰਤਾਂ ਨੂੰ ਦਬਾਉਣ ਲਈ, ਧਰਮ ਦੇ ਨਾਮ ਉੱਤੇ ਦਬਾਉਣ ਲਈ ਸਭ ਤੋਂ ਪਹਿਲਾਂ ਹਥਿਆਰ ਔਰਤਾਂ ਨੂੰ ਵਰਤਿਆ ਜਾ ਰਿਹਾ। ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆਊਂਗਾ, ਇਹਨਾਂ ਇਲਜ਼ਾਮਾਂ ਦਾ ਜਵਾਬ ਵੀ ਲੈਣਾ। ਹਾਥਰਸ ਕਾਂਡ ਦੀ ਹਕੀਕਤ ਕੀ ਹੈਗੀ ਹੈ? ਸਵਾਲ ਇਹ ਹੈਗਾ ਉੱਥੇ ਘੇਰਾਬੰਦੀ ਕਰਕੇ ਉੱਥੇ ਪਹਿਰੇ ਲਾ ਕੇ ਕੀ ਸੱਚ ਛੁੱਪ ਜਾਵੇਗਾ, ਸੱਚ ਲੁਕ ਜਾਵੇਗਾ? ਹਾਈ ਕੋਰਟ ਨੇ ਤਾਂ ਸੂ ਮੋਟਰ ਲੈ ਲਿਆ, ਨੋਟਿਸ ਜਾਰੀ ਕਰ ਦਿੱਤੇ ਗਿਆ, ਅਦਾਲਤ ਵਿੱਚ ਰਹਿੰਦੇ ਹੁਕਮ ਜਾਰੀ ਕਰ ਦਿੱਤੇ ਗਿਆ। ਇਸ ਤੋਂ ਪਹਿਲਾਂ ਨਿਰਭਿਆ ਕਾਂਡ ਵਰਗੀਆਂ ਘਟਨਾਵਾਂ ਵਾਪਰ ਚੁੱਕੀਆਂ, ਕਈ ਇਹੋ ਜਿਹੇ ਮਾਮਲੇ ਹੈਗੇ ਆ ਜਿਹੜੇ ਰਿਪੋਰਟ ਤੱਕ ਨਹੀਂ ਹੁੰਦੇ, ਸਾਡੇ ਕੋਲ ਆਂਕੜੇ ਹੈਗੇ ਆ, ਪਰ ਇਹ ਆਂਕੜੇ ਪੂਰੇ ਆ, ਇਹ ਆਂਕੜੇ ਸਾਰੀ ਹਕੀਕਤ ਦੱਸਦੇ ਪਏ ਆ, ਇਹ ਵੀ ਸਵਾਲ ਹੈਗੇ। ਵਾਪਸ ਆ ਰਿਹਾ ਅਸੀਂ ਪੁੱਛ ਰਹੇ ਇਸ ਡਿਬੇਟ ਵਿੱਚ, ਹਾਥਰਸ ਕਾਂਡ ਤੋਂ ਬਾਅਦ UP ਸਰਕਾਰ ਨੇ ਪੀੜਤਾ ਦੇ ਪਿੰਡ 'ਤੇ ਪੈਰਾ ਕਿਉਂ ਲਾਇਆ? ਅਮਿਤ ਜੀ, ਸਰ ਜੋ ਅਮਨਦੀਪ ਨੇ ਸਵਾਲ ਚੁੱਕੇ ਹੈ BJP ਦੇ ਲੀਡਰਾਂ 'ਤੇ, ਸੰਘ ਦੇ ਲੀਡਰਾਂ 'ਤੇ, ਉਹਨਾਂ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਸਿਆਸਤ ਦੀ ਮਾਨਸਿਕਤਾ ਇਹੋ ਜਿਹੀ ਹੈ, ਲੀਡਰਾਂ ਦੀ ਮਾਨਸਿਕਤਾ ਇਹੋ ਜਿਹੀ ਹੈ, ਅਤੇ ਫਿਰ ਉੱਥੇ ਮਹਿਲਾ ਕੁੜੀ ਸੁਰੱਖਿਅਤ ਕਿਵੇਂ ਰਹੂਗੀ? ਉਹਦਾ ਕਹਿਣ ਦਾ ਮਤਲਬ ਹੈ ਕਿ ਬੇਟੀ ਬਚਾਓ ਸਿਰਫ ਦਾਅਵੇ ਹੀ ਹੈ ਸਰ। ਐਸਾ ਹੈ KP ਸਿੰਘ ਜੀ ਕਿ ਮੈਂ ਅਮਨਦੀਪ ਵਰਗੀ ਇੱਕ ਜੁਝਾਰੂ ਜਿਹੜੀ ਸਟੂਡੈਂਟ ਲੀਡਰ ਹੈ, ਮੈਂ ਉਹਦਾ ਸਨਮਾਨ ਕਰਦਾ ਹਾਂ। ਐਸੀਆਂ ਬੇਟੀਆਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਨਿਡਰ ਬੇਬਾਕ ਰਾਏ ਜਿਹੜੀ ਹੈ ਉਹ ਮੀਡੀਆ ਦੇ ਵਿੱਚ ਰੱਖਣੀ ਚਾਹੀਦੀ। ਪਰ ਮੈਂ ਨਾਲ ਇਹ ਵੀ ਕਹਾਂਗਾ ਕਿ ਜਿਹੜੇ ਇਹ ਆਰੋਪ ਲਗਾ ਰਹੇ ਨੇ ਉਹ ਨਿਰਾਧਾਰ ਆਰੋਪ ਨੇ, ਔਰ ਜਿਹੜੇ ਇਹਨਾਂ ਕੋਲ ਕੋਈ ਡਾਕੂਮੈਂਟ ਹੈ ਉਹ ਕੋਈ ਕਮਿਊਨਿਸਟ ਵਿਚਾਰਧਾਰਾ ਦੇ ਜਿਹੜੇ ਕੋਈ ਫੇਕ ਕਿਤਾਬਾਂ ਲਿਖੀਆਂ ਨੇ ਉਹ ਇਹਨਾਂ ਦੇ ਕੋਲ। ਅਮਿਤ ਜੀ ਤੁਸੀਂ ਫੇਕ ਕਹਿ ਦਿਓ, ਇੱਕ ਮਿੰਟ ਅਮਨਦੀਪ, ਤੁਸੀਂ ਫੇਕ ਕਹਿ ਦਿਓ ਜੋ ਮਰਜ਼ੀ ਕਹਿ ਦਿਓ ਸਰ, ਜਦੋਂ ਤੁਹਾਡੇ ਤੇ ਕੋਈ ਇਲਜ਼ਾਮ ਲਾਉਂਦਾ ਉਹ ਤੁਸੀਂ ਉਸ ਨੂੰ ਕਮਿਊਨਿਸਟ ਕਿਉਂ ਕਹਿ ਦਿੰਦੇ ਹੋ? ਤੁਹਾਨੂੰ ਮਿਲ ਜਾਊਗਾ ਉਹ ਬਿਆਨ। ਅਮਨਦੀਪ ਜੀ ਤੁਹਾਡੀ ਗੱਲ 'ਚ ਨਹੀਂ ਬੋਲਿਆ, ਮੈਨੂੰ ਆਪਣੀ ਗੱਲ ਪੂਰੀ। ਅਮਿਤ ਜੀ ਮੇਰਾ ਸਵਾਲ ਲੈ ਲਓ ਸਰ, ਮੇਰਾ ਸਵਾਲ ਲੈ ਲਓ, ਤੁਸੀਂ ਜੋ ਮਰਜ਼ੀ ਕਹਿ ਦਿਓ ਸਰ, ਜੋ ਤੁਹਾਡਾ ਵਿਰੋਧ ਹੁੰਦਾ ਉਹਨੂੰ ਕਮਿਊਨਿਸਟ, ਅਸੀਂ ਅਰਬਨ ਨਕਸਲਾਈਟ, ਪਤਾ ਨਹੀਂ ਕੀ ਕੋਈ ਸ਼ਬਦ ਵਰਤਨ ਲੱਗ ਪੈਂਦੇ ਹਾਂ, ਮਾਦਾ ਕਿਉਂ ਨਹੀਂ ਹੈਗਾ ਸਰ ਸਾਡੇ ਕੋਲ ਸੁਣਦਾ? ਤੁਸੀਂ ਕਹਿ ਦਿਓ ਨਾ ਤੁਹਾਡੇ ਇਲਜ਼ਾਮ ਗਲਤ ਹੈ, ਮੈਨੂੰ ਦੱਸ ਦਿਓ ਤੱਥ ਹੈ ਕਿ ਤੁਹਾਡੇ ਕੋਲ ਸਵਾਲ ਕਰ ਲਓ ਤੁਸੀਂ। ਸਵਰਕਰ ਯਸ ਪੰਜਾਬ ਤੇ ਕੋਈ ਆਰੋਪ ਲਗਾਉਣ ਦੇ ਨਾਲ ਵੀਰ ਸਵਰਕਰ ਦੀ ਛਵੀ ਜਿਹੜੀ ਉਹ ਧੂਮਲ ਨਹੀਂ ਹੋ ਸਕਦੀ। ਤੁਸੀਂ ਮਹਾਰਾਸ਼ਟਰ ਦਾ ਬਹੁਤ ਵੱਡਾ ਉਹ ਇੱਕ ਲੀਡਰ ਗਿਣਿਆ ਗਿਆ ਵਾ ਪੂਰੇ ਦੇਸ਼ ਦਾ ਵੀਰ ਸਵਰਕਰ, ਕਾਲੇ ਪਾਣੀ ਦੀ ਸਜ਼ਾ ਹੋਈ ਸੀ ਵੀਰ ਸਵਰਕਰ, ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, ਔਰ ਜਿਹੜਾ ਅੱਜ ਆਰੋਪ ਅਮਨਦੀਪ ਲਗਾ ਰਹੇ ਇਹਨਾਂ ਨੂੰ ਕਹੋ ਤੁਸੀਂ ਕੋਰਟ 'ਚ ਸਾਬਤ ਕਰੋ, ਫਿਰ ਤੁਹਾਨੂੰ ਜਵਾਬ ਮਿਲੇਗਾ। ਅਮਨਦੀਪ ਤੁਹਾਡੇ ਕੋਲ ਕੋਈ ਤੱਥ ਹੈਗੇ ਆ? ਤੁਹਾਡੇ ਆ ਜੀ ਕਚਹਿਰੀਆਂ, ਕੋਰਟ ਤਾਂ ਜੁੱਤੀ ਥੱਲੇ ਦਿੱਤੇ ਹੋਏ ਨੇ, ਤੁਸੀਂ ਤਲਵੇ ਚੱਟ ਰਹੇ ਹੋ ਤੁਹਾਡੇ, ਅਸੀਂ ਨੀ ਕੋਰਟ ਕੂਰਟ 'ਚ ਜਾਣਾ, ਸਾਨੂੰ ਪਤਾ ਨਿਆਂ ਨੀ ਮਿਲਦਾ ਉੱਥੇ, ਲੋਕ ਨੀ ਜਾਂਦੇ ਹੁਣ ਕੋਰਟਾਂ 'ਚ ਇਨਸਾਫ, ਸਾਡਾ ਬਿਲਕੁਲ ਉੱਠ ਚੁੱਕਿਆ, 32 ਦੋਸ਼ੀ ਤੁਹਾਡੇ ਬਰੀ ਕਰਤੇ ਇਸ ਕੋਰਟ ਨੇ, ਤੁਸੀਂ ਆਪ ਸੋਚੋ ਇਹ ਅਸੀਂ ਕੋਰਟ ਵਿੱਚ ਬਿਲਕੁਲ ਇਨਸਾਫ ਨਹੀਂ ਮਿਲਣਾ ਇੱਥੇ। ਅਮਨਦੀਪ ਇਹ ਡਿਬੇਟ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਡਿਬੇਟ ਦੇ ਵਿੱਚ ਅਸੀਂ ਜਿਹੜੇ ਸਵਾਲ ਕਰਦੇ ਪਏ ਉਹਨਾਂ ਸਵਾਲਾਂ ਦਾ ਜਵਾਬ ਕਿਤੋਂ ਹੋਰ ਲੱਭਿਆ ਜਾ ਰਿਹਾ। ਡਾਟਾ ਗਰਗ, ਜਿਹੜੀ ਇਹ ਘਟਨਾ ਵਾਪਰੀ ਆ ਹਾਥਰਸ ਦੀ, ਮੇਰਾ ਸਵਾਲ ਬੜਾ ਸਧਾਰਨ ਹੈ, ਇਹ ਸਿਆਸਤ ਜਿਹੜੀ ਉੱਥੇ ਜਾ ਰਹੀ ਹੈ ਇਹ ਸਿਆਸਤ ਨੂੰ ਕੀ ਉੱਥੇ ਜਾਣਾ ਚਾਹੀਦਾ? ਜਿਹੜੀ SIT ਉੱਥੇ ਕੰਮ ਕਰਦੀ ਪਈ ਹੈ ਉਸ SIT 'ਤੇ ਕਿਹੜੇ ਸਵਾਲ ਪੁੱਛਣੇ ਬਣਦੇ ਹੈ, ਅਤੇ ਜਿਹੜਾ ਉੱਥੇ ਪ੍ਰਸ਼ਾਸਨ ਕੰਮ ਕਰਦਾ ਪਿਆ ਉਸ ਪ੍ਰਸ਼ਾਸਨ 'ਤੇ ਕਿਹੜੇ ਸਵਾਲ ਚੁੱਕਣੇ ਬਣਦੇ? ਡਾਟਾ ਗਰਗ, ਕਿਉਂਕਿ ਮੀਡੀਆ ਸਵਾਲ ਪੁੱਛ ਰਿਹਾ ਅਤੇ ਮੀਡੀਆ ਨੂੰ ਉੱਥੇ ਰੋਕ ਦਿੱਤਾ ਜਾਂਦਾ। ਡਾਟਾ ਗਰਗ, ਦੇਖੋ ਗੱਲ ਇਹ ਹੈ, ਤੁਸੀਂ ਜਿਹੜਾ ਪਹਿਲਾ ਸਵਾਲ ਬੜਾ ਵਾਜਬ ਪੁੱਛਿਆ ਹੈ ਵੀ ਉੱਥੇ ਇਹਨਾਂ ਨੇ ਸਾਰੀ ਘੇਰਾਬੰਦੀ ਕਿਉਂ ਕਰੀ ਹੈ, ਮੈਂ ਦੱਸਦਾ ਕਿਉਂ ਕਰੀ ਹੈ ਘੇਰਾਬੰਦੀ। ਘੇਰਾਬੰਦੀ ADGP ਪ੍ਰਸ਼ਾਂਤ ਕੁਮਾਰ ਕਹਿ ਰਿਹਾ ਹੈ
कि जी यह रेप नहीं होया, क्यों नहीं होया, उसका आधार दस रहा है कि जी रिपोर्ट है डॉक्टरी की, उस मैं बाद जावगा, उस सीमन नहीं मिले। ये एडी जी भी प्रशांत कुमार हुनी सस्पेंड करना बनता है, क्योंकि इन्हू पता नहीं भी रेप की डेफिनेशन की है IPC 375 के अंडर। कोशिश करना पीने से इंसर्ट ही कर देना, कोई जरूरी नहीं कोई उंगल अंडर इंसर्ट कर देनी, कोई डंडा इंसर्ट कर देना। वो जेड़ा पोस्टमार्टम की रिपोर्ट है वो लिखा हील्ड वूंड ने जेनिटेरिया के उत्ते ही लिखा है, वो जानकर रिकॉर्ड रहा है। सो गलत बयानी कर रहा है, उन्होंने मुद्दा खत्म कर धारा 200, 201, 204 के अंदर उन्होंने अंदर करना चाहिए क्रिमिनल केस रजिस्टर करके, उन्हें क्योंकि एविडेंस खत्म करने की कोशिश करी है। सो झूठ बोलता हो। दूजा इन्हों का डीएम की कहना है, असी कहना कोविड लोग कहने से कोविड धक्के वरत रहे हैं लोगों तंग करने वास्ते। मैं अज तक इस गल का विटेर ही रहा कि नहीं यार कोविड फैल रहा है, पर अज इन्होंने डीएम की स्टेटमेंट तो मैं स्पष्ट हो गया भी जिथे कोई बोलूगा असी कोविड कह के ला देंगे एमरजेंसी। तुसी अंदर नहीं जान देंगे, कहना असं सच हाँ, रात को बॉडी सारी नहीं जा सकती। हिंदू धर्म के आखे ने जोड़ा हिंदू धर्म है, मैं सारी उम्र इस गुआई है, हिंदू धर्म कदे रात को बॉडी नहीं, शाम सूरज छपे तो बाद बॉडी नहीं सारी जाती, हमेशा रौला पैंदा भी छेती कर दो जी साढ़े को जी छेती कर दो पोस्टमार्टम, सूरज खड़े खड़े असी ये दाह संस्कार कर दीए। ये वो हिंदू धर्म के राखे रात को बॉडी, रात को बॉडी पेट्रोल पा के जब भगत सिंह होर की साड़ी सी या फिर मनीषा की साड़ी है, ये एविडेंस खत्म करने की गल सी। फिर जेड़ा ये कहंदे ने मैं सारे जीवन दे विच किन्ने पोस्टमार्टम करे होणगे, किन्ने मैडिको लीगल करे होणगे, किन्ने रेप दे केस एग्जामिन करे होणगे, किन्ने मैं कोर्टां च गवाहियां दित्तियां होणगियां, मैनूं अज तक ये कहंदे ना भी पुलिस जांच कर रही है, सिट जांच कर रही है, मैनूं अज तक एक भी पुलिस की जिम्मेवारी जिमनी जिहड़ी उह लै के आउंदे ने साडे कोल FIR के विच लिखी होंगी है, क्योंकि सारे कागज साढ़े पेश करने होंगे ने, तो असं वो असं मार करके ताकि बाद चुना कुछ एंटर कर लैन, पहला तो जो लिख लिया साई सवेदी लिख लिया उत्थे असं खाली मार्जन पर भी साइन कर देने भी अगे एक लाइन भी ना लिख सकन। मैं अज तक एक भी सच्ची गल लिखी हुई नहीं मिली, इन्हों हमेशा ही झूठ लिखने। बयान मजिस्ट्रेट को दिते ने, मेरा ख्याल इन्हों पता होना चाहिए, इन्हू डाइंग डेकोरेशन कहने असि, और मजिस्ट्रेट नूं असी बुलाने हस्पताल च कि जी ये बंदा मर रहा है ये बयान ले लो, जे वो ना आए तो साढ़े को अथॉरिटी है कि असं आपे रिकॉर्ड कर दीए, वो डाइंग डिकलेरेशन होंगी, मजिस्ट्रेट बराबर के बयान होंगे ने, मजिस्ट्रेट ने बयान देने, जो मजिस्ट्रेट को बयान दिता गया कि जिहड़ा DC और ADGP है उन्होंने भी चिठलाई जा रहे हैं। जब प्रशासन इस पद्धर से आ जाए ना वो मृतका के हक, ना वो जींदे दे हक, ना वो परिवार के हक, ना वो पोस्टमार्टम ठीक होना, ना वो मैडिकल लीगल ठीक होना, तो झूठ तो झूठ इतों तक थ्रैट देती। ADG भी कहना है भी जिन्होंने रौला पाया सी रेप का असं उन्होंने केस रजिस्टर करांगे, इदों वाधू जिहड़ा है मैं कहांगा जबर पुलिस का धक्के का कानून छड के इदों वड्डा कोई हो सकता राज? ठीक है, मैं ब्लू स्टार लिखता रहा सरकार के खिलाफ, ब्लू स्टार सरकार के खिलाफ लिखता रहा, मैं तो कहीं मैं यह फेस नहीं करना पाया, क्योंकि जो मेरी टैक्निकल गल है मैं तो लिखनी है, वो सरकार के हक च जाए उल्ट जाए ये मेरा कोई कारण नहीं, मेरा कोई काम नहीं भी कोर्ट की होंगे की नहीं होंगे, मेरा काम है जो मेरे को मरीज आया वो बारे वह मैडिकल लीगल रिपोर्ट मैं ठीक लिखा, वह पोस्टमार्टम ठीक लिखा, बस ये तो अगर मेरा कोई काम नहीं। उन्होंने भी जानते हैं। अगली गल जो एक लाइन होर कहगा जो कहा जा रहा है जी सिट है फलाने तुम फलाने से विश्वास नहीं करते, कि विश्वास करो कानपुर सरकारी मैडिकल कॉलेज की प्रिंसीपल ये कह रही है भी मुसलमानों की गोली मारो इन्हों मार दो, इन्हों तो मर देना चाहिए। जे सरकारी मैडिकल कॉलेज की प्रिंसीपल इंसानियत का गल छोड़ो जिते रामचंद्र जी ने जोड़ा राम मंदिर होने बना के हटेंगे उन्होंने भी फॉलो कर लैन, रामचंद्र जी ने कहा कि एक वैर एक गुरु ये किसी से दुश्मन नहीं हो सकते, वो वैर भी है तो गुरु भी है मैडिकल कॉलेज की प्रिंसीपल, वो कह रही है गोली मार दो, जिहड़ा कोई मनुखता की गल करता है ओनू यह धक्के अंदर करते हैं गोली मारन तक का
ਉਹਨੂੰ ਡਾਬਾ ਦਿੰਦੇ ਨੇ। ਠੀਕ ਹੈ, ਮੈਂ ਛੋਟਾ ਜਿਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਕੋਈ ਸਵਾਲ ਹੋਰ ਹੋਣਗੇ, ਹਾਥਰਸ ਕਾਂਡ ਦੀ ਹਕੀਕਤ ਕੀ ਹੈ, ਜਦੋਂ ਉਸ ਕੁੜੀ ਬਾਰੇ, ਉਸ ਧੀ ਬਾਰੇ ਜੋ ਅਸੀਂ ਸੁਣਦੇ ਹਾਂ ਕਿ ਉਹਦੇ ਨਾਲ ਵਾਪਰਿਆ ਕੀ ਕੁਛ ਹੈ, ਅਤੇ ਹੋ ਸਕਦਾ ਤੁਹਾਡੇ ਵੀ ਰੋਂਗਟੇ ਖੜ੍ਹੇ ਹੁੰਦੇ ਹੋਣ, ਪਰ ਇਹੋ ਜਿਹੇ ਕਈ ਮਾਮਲੇ ਆ ਜਿਹੜੇ ਰਿਪੋਰਟ ਵੀ ਨਹੀਂ ਹੁੰਦੇ ਕਿ ਇਹ ਮਾਮਲਾ ਰਿਪੋਰਟ ਹੋਇਆ। ਇਸ ਰਾਜਨੀਤੀ ਹੈ ਜਿਹੜੀ ਉਹ ਜਾਤ ਪਾਤ ਵੱਲ ਵੀ ਕੀਤੀ ਜਾਂਦੀ ਹੈ। ਮੈਂ ਇਸ ਮੰਚ ਤੋਂ ਅਪੀਲ ਕਰਦਾ ਜਾਤ ਪਾਤ ਨੂੰ ਛੱਡ ਕੇ, ਜੇ ਅਸੀਂ ਇਨਸਾਨੀਅਤ ਦੇ ਤੌਰ 'ਤੇ ਇਨਸਾਫ ਦੀ ਮੰਗ ਕਰਾਂਗੇ, ਜੇ ਆਪਦੇ ਹੱਕਾਂ ਲਈ ਅਸੀਂ ਜਾਗਰੂਕ ਹੋਵਾਂਗੇ ਤਾਂ ਜ਼ਿਆਦਾ ਪ੍ਰਭਾਵ ਪਵੇਗਾ। ਜਾਤ ਪਾਤ ਸਿਰਫ ਸਿਆਸਤ ਕੀਤੀ ਜਾ ਸਕਦੀ ਹੈ, ਇਨਸਾਫ ਨਹੀਂ ਮਿਲਦੇ ਕਿ ਵੋਟ ਬੈਂਕ ਦੀ ਸਿਆਸਤ ਕੀਤੀ ਜਾਂਦੀ ਹੈ। ਜੇ ਇਨਸਾਫ ਲੈਣਾ ਤਾਂ ਇਨਸਾਨੀਅਤ ਲਈ ਖੜ੍ਹੇ ਹੋਣਾ ਪਊਗਾ। ਵਾਪਸ ਆ ਰਿਹਾ, ਵੱਡਾ ਸਵਾਲ ਇੱਕੋ ਪੁੱਛ ਰਹੇ, ਹਾਥਰਸ ਕਾਂਡ ਤੋਂ ਬਾਅਦ ਯੂਪੀ ਸਰਕਾਰ ਨੇ ਪੀੜਤਾ ਦੇ ਪਿੰਡ 'ਤੇ ਪਹਿਰਾ ਕਿਉਂ ਲਾਇਆ? ਅਮਿਤ ਜੀ, ਸਰ ਇਸ ਤੋਂ ਪਹਿਲਾਂ ਕੋਈ ਇਗਜ਼ਾਮਪਲ ਹੈ ਤੁਹਾਡੇ ਕੋਲ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰੀ ਹੋਵੇ ਤਾਂ ਪਿੰਡ 'ਤੇ ਪਹਿਰਾ ਲਗਾ ਦਿੱਤਾ ਗਿਆ ਹੋਵੇ, ਜਾਂ ਪੀੜਤ ਦੇ ਘਰ ਨੂੰ ਸੀਲ ਕਰ ਦਿੱਤਾ ਗਿਆ ਹੋਵੇ, ਘੇਰਾਬੰਦੀ ਕਰ ਦਿੱਤੀ ਗਈ ਹੋਵੇ, ਮੀਡੀਆ ਨੂੰ ਜਾਣ ਨਾ ਦਿੱਤਾ ਗਿਆ ਹੋਵੇ? ਮੈਂ ਇਸ ਘਟਨਾ ਦੀ ਗੱਲ ਕਰ ਰਿਹਾ ਸਰ, ਇਹੋ ਜਿਹੀ ਘਟਨਾ ਦੇ ਸੰਦਰਭ ਵਿੱਚ ਤੁਹਾਨੂੰ ਕੁਛ ਯਾਦ ਆ ਰਿਹਾ ਅਮਿਤ ਜੀ, ਜਾਂ ਇਹ ਪਹਿਲੀ ਵਾਰ ਹੋਇਆ? ਮੈਂ ਆਪਦੇ ਜਿੰਨੇ ਸਾਲ ਦਾ ਮੇਰਾ ਇਹ ਕਰੀਅਰ ਹੈ ਸਰ, ਉਹਦੇ ਵਿੱਚ ਮੈਂ ਪਹਿਲੀ ਵਾਰੀ ਸੁਣਿਆ। ਦੇਖੋ, ਐਸਾ ਹੈ ਕਿ ਕੇਪੀ ਸਿੰਘ ਜੀ, ਇਹ ਹਾਥਰਸ ਦੀ ਘਟਨਾ ਇਸ ਡਿਬੇਟ ਨੂੰ ਸ਼ੁਰੂ ਕਰਨ ਤੋਂ ਪਹਿਲੇ ਤੁਸੀਂ ਕਿਹਾ ਕਿ ਪੂਰੇ ਦੇਸ਼ ਦੀ ਜਿਹੜੀ ਹੈ ਇਹ ਘਟਨਾ ਹੈ, ਮੰਦਭਾਗੀ ਘਟਨਾ। ਪੰਜਾਬ ਦੇ ਵਿੱਚ 120 ਦਲਿਤ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ। ਅਮਿਤ ਜੀ, ਤੁਸੀਂ ਡਿਬੇਟ ਨੂੰ ਡੀਰੇਲ ਨਹੀਂ ਕਰ ਸਕਦੇ ਸਰ, ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਡਿਬੇਟ ਡੀਰੇਲ ਨਹੀਂ ਹੁੰਦਾ ਸਰ, ਇਹ ਟੂ ਦਾ ਪੁਆਇੰਟ, ਅਸੀਂ ਸਵਾਲ ਕਰਦੇ ਸਰ, ਟੂ ਦਾ ਪੁਆਇੰਟ, ਜੇ ਤੁਹਾਡੇ ਕੋਲ ਜਵਾਬ ਹੈਗਾ ਤਾਂ ਦੇ ਦਿਓ ਸਰ। ਜਦੋਂ ਸ਼ਰਾਬ ਪੀੜਤਾ ਦੀ ਗੱਲ ਆਊਗੀ ਨਾ ਅਮਿਤ ਜੀ, ਸ਼ਰਾਬ ਪੀੜਤਾ ਦਾ ਡਿਬੇਟ ਕਰ ਲੂੰਗਾ, ਵੱਖਰੀ ਬੁਲਾ ਲੂੰਗਾ ਤੁਹਾਨੂੰ ਮੈਂ। ਇੱਦਾਂ ਨਾ ਕਰੋ ਪਲੀਜ਼ ਅਮਿਤ ਜੀ, ਨਾ, ਮੈਂ ਇੱਦਾਂ ਹੋਣ ਨਹੀਂ ਦਿੰਦਾ ਸਰ, ਨਹੀਂ ਹੋਣ ਦਿੰਦਾ, ਇੱਦਾਂ ਨਾ ਕਰੋ ਪਲੀਜ਼। ਛੱਡ ਦਿਓ, ਤੁਹਾਡੀ ਗੱਲ 'ਤੇ ਮੈਂ ਜਵਾਬ ਦਿੰਦਾ। ਹਾਂ, ਮੈਂ ਸਵਾਲ ਕੀਤਾ ਸਰ, ਉਹਦਾ ਜਵਾਬ ਦੇ ਦਿਓ, ਆਪਾਂ ਟਾਈਮ ਨਾ ਵੇਸਟ ਕਰੀਏ ਅਮਿਤ ਜੀ, ਮੈਂ ਵਾਰ ਵਾਰ ਰਿਕੁਐਸਟ ਕਰ ਰਿਹਾ ਤੁਹਾਨੂੰ। ਉਹ ਪੈਨਲਿਸਟ ਕਰੇ, ਉਹਦਾ ਤਾਂ ਜਵਾਬ ਦੇਵਾਂਗਾ ਨਾ। ਗਰਗ ਸਾਹਿਬ ਨੇ ਕਿਹਾ ਕਿ ਉੱਥੇ ਯੂਪੀ ਦੇ ਵਿੱਚ ਸਿਰਫ ਭਗਵੇਂ ਦਾ ਬੋਲਬਾਲਾ, ਇਹਨਾਂ ਨੂੰ ਪੁੱਛੋ, ਰਾਜਸਥਾਨ 'ਚ ਤਾਂ ਭਗਵਾਂ ਸਰਕਾਰ ਨਹੀਂ ਹੈਗੀ। ਰਾਜਸਥਾਨ ਦੇ ਵਿੱਚ ਯੂਪੀ ਤੋਂ ਵੱਧ ਤੁਸੀਂ ਅੰਕੜਾ ਦਿੱਤਾ ਰੇਪ ਕੇਸ ਦਾ, ਉੱਥੇ ਕੀ ਹੋ ਰਿਹਾ? ਰਾਜਸਥਾਨ 'ਚ ਕੀ ਹੋ ਰਿਹਾ? ਇਹ ਜਿਹੜੀ ਆ ਗੱਲਾਂ ਗਰਗ ਸਾਹਿਬ ਦੱਸ ਰਹੇ ਹੈ, ਇਹਨਾਂ ਨੂੰ ਕੋਈ ਪੁੱਛੋ ਕਿ ਮੈਂ, ਇਹ ਕਹਿੰਦੇ ਜੀ ਮੈਂ ਤਾਂ ਸਿਰਫ ਮੈਡੀਕਲ ਦੀ ਗੱਲ ਕਰ ਸਕਦਾ। ਗੱਲ ਇਹ ਕਿ ਜਦ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਹੋ ਗਈ, ਉਹ ਇਹ ਸਾਰੀਆਂ ਚੀਜ਼ਾਂ ਦੀ ਜਾਂਚ ਕਰੇਗੀ ਸਰ। ਉਸ ਤੋਂ ਬਾਅਦ ਪੈਰਾ ਕੋਈ ਲਾਤਾ ਸਰ? ਅਮੀ ਜੀ, ਮੈਂ ਸਵਾਲ ਬੜਾ ਸੁਧਾਰਨ ਕਰ ਰਿਹਾ ਤੁਹਾਨੂੰ, ਇਸ ਤੋਂ ਪਹਿਲਾਂ ਤੁਸੀਂ ਜ਼ਿੰਦਗੀ ਦੇ ਵਿੱਚ ਸੋਚਿਆ, ਕਦੇ ਦੇਖਿਆ, ਕਦੇ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਕਿ ਇਹੋ ਜਿਹੀ ਘਟਨਾ ਹੋਵੇ ਤੇ ਉੱਥੇ ਪੈਰਾ ਲਗਾ ਦਿੱਤਾ ਗਿਆ ਹੋਵੇ? ਬੜੇ ਤਜਰਬੇ ਕਰੋ ਅਮੀ ਜੀ, ਤੁਸੀਂ ਤਾਂ ਬੜੇ ਸਾਡੇ ਨਾਲ ਉਮਰ 'ਚ ਵੱਡੇ ਵੀ ਬਹੁਤ ਹੋ। ਕੋਈ ਹੈ ਇਹੋ ਜਿਹੀ ਘਟਨਾ ਕਾਂਗਰਸ ਦੇ ਰਾਜ 'ਚ? ਦੱਸ ਦਿਓ ਸਰ, ਕਾਂਗਰਸ ਦੇ ਰਾਜ 'ਚ ਇਹੋ ਜਿਹਾ ਕੁਛ ਹੋਇਆ ਤੇ ਉਦੋਂ ਇਸ ਤਰ੍ਹਾਂ ਐਮਰਜੈਂਸੀ ਲਗਾ ਦਿੱਤੀ ਗਈ ਹੋਵੇ, ਘਰ ਬੰਦ ਕਰ ਦਿੱਤਾ ਗਿਆ ਹੋਵੇ? ਸਰਕਾਰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਉੱਥੇ ਪਹੁੰਚੀ ਹੈ ਉਸ ਪਿੰਡ ਦੇ ਵਿੱਚ, ਤੇ ਉਹ ਜਾਂਚ ਹੋ ਲੈਂਦੇ ਹੋ, ਕੀ ਦਿੱਕਤ ਹੈ? ਡੀਐਮ ਸਾਹਿਬ ਦਾ ਸਰ ਪਿੰਨ ਕੀਤਾ ਹੋਇਆ ਟਵੀਟ, ਇੱਕ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਸਰ, 28 ਅਗਸਤ ਦਾ। ਉਹ ਕਹਿੰਦੇ, ਬੀ ਕੇਅਰਫੁਲ ਵਿਦ ਯੂਅਰ ਵਰਡਸ, ਵੰਸ ਦੇ ਆਰ ਸੈਟ ਦੇ ਕੈਨ ਬੀ ਓਨਲੀ ਫੋਰ ਗਿਵਨ, ਨੋਟ ਫੋਰ ਗਟਨ। ਇਹ ਸਰ ਡੀਐਮ ਸਾਹਿਬ ਕਹਿ ਰਹੇ ਹੈ, ਜਿਹੜੇ ਸ਼ਬਦ ਲਿਖਦੇ ਪਏ ਹੈ, ਇਹਦਾ ਪ੍ਰਿੰਟ ਕੀਤਾ ਹੋਇਆ ਟਵੀਟ ਤੁਸੀਂ ਪੜ੍ਹ ਲਿਓ ਸਰ, ਉਹ ਡੀਐਮ ਸਾਹਿਬ ਉੱਥੇ ਧਮਕੀ ਦੇ ਰਹੇ ਹੈ, ਇਹੋ ਜਿਹਾ ਡੀਐਮ ਹੈ ਸਰ ਉੱਥੇ? ਸਿੰਘ ਸਾਹਿਬ, ਡੀਐਮ ਦੀ ਭੂਮਿਕਾ ਦੀ ਵੀ ਜਾਂਚ ਹੋ ਰਹੀ ਹੈ, ਏਡੀਜੀਪੀ ਦੀ ਭੂਮਿਕਾ ਸਰ ਹੋਣ ਦੀ ਕਰਾ, ਤੁਹਾਨੂੰ ਲਾਏ ਹੋਣੇ ਚਾਹੀਦੇ ਸੀ ਉਹ, ਜਿਨ੍ਹਾਂ ਦੀ ਭੂਮਿਕਾ ਦੀ ਜਾਂਚ ਕਰ ਰਹੇ ਹੋ ਤੁਸੀਂ, ਜਿਹੜੇ ਸਿੱਧਾ ਸਿੱਧਾ ਧਮਕੀਆਂ ਦੇ ਰਹੇ ਹੈ। ਬਿਲਕੁਲ ਕਾਰਵਾਈ ਹੋਏਗੀ, ਜੇ ਉਹਨਾਂ ਦੀ ਭੂਮਿਕਾ ਜਿਹੜੀ ਹੈ ਉਹ ਗਲਤ ਹੋਏਗੀ ਤਾਂ ਕਾਰਵਾਈ ਹੋਏਗੀ। ਠੀਕ ਹੈ, ਗੁਰਮਿਤ ਮਾਂਗਟ, ਗੁਰਮਿਤ ਮਾਂਗਟ ਸਰ, ਸਾਰੀ ਸੱਤਾ 'ਤੇ ਸਵਾਲ ਹੁੰਦੇ ਆ, ਗੁਰਮਿਤ ਮਾਂਗਟ ਤੁਹਾਡੀ ਸੱਤਾ 'ਤੇ ਵੀ ਸਵਾਲ ਰਹੇ ਆ, ਤੁਹਾਡੇ ਵੇਲੇ ਹੀ ਨਿਰਭਯਾ ਕਾਂਡ ਹੋਇਆ ਸੀਗਾ, ਤੁਸੀਂ ਉਦੋਂ, ਤੁਸੀਂ ਹੁਣ ਕਿਹੜੇ ਮੂੰਹ ਨਾਲ ਜਾਂਦੇ ਹੋ ਸਰ ਸਿਆਸਤ ਕਰਨ ਉੱਥੇ? ਕੇਪੀ ਜੀ, ਦੇਖੋ ਮੈਂ ਦੋ ਤਿੰਨ ਗੱਲਾਂ ਕਹਿਣਾ ਚਾਹੁੰਦਾ, ਪਲੀਜ਼ ਟਾਈਮ ਦੇ ਦਿਓ। ਪਹਿਲੀ ਗੱਲ, ਨਿਰਭਯਾ ਕਾਂਡ ਹੋਇਆ, ਬਿਲਕੁਲ ਹੋਇਆ, ਪੂਰੀ ਦੁਨੀਆ ਨੇ ਇਹਦੇ ਤੇ ਆਪਣਾ ਰੋਸ ਪ੍ਰਗਟ ਕੀਤਾ, ਔਰ ਬਿਲਕੁਲ ਕਰਨਾ ਵੀ ਚਾਹੀਦਾ। ਸਾਡੀ ਪਾਰਟੀ ਦੀ ਟੌਪ ਲੀਡਰਸ਼ਿਪ ਤੱਕ ਉੱਥੇ ਪੇਸ਼ੈਂਟ ਕੋਲ ਗਈ, ਉਸ ਤੋਂ ਬਾਅਦ ਉਹਨੂੰ ਲੋੜ ਪਈ ਸਿੰਗਾਪੁਰ ਮੈਡੀਕਲ ਟ੍ਰੀਟਮੈਂਟ ਦੀ, ਉਹਨੂੰ ਉੱਥੇ ਭੇਜਿਆ ਗਿਆ। ਔਰ ਚਲੋ ਉਹ ਗੱਲਾਂ ਪਾਸ ਦੀਆਂ ਨੇ, ਹੋਰ ਗੱਲ ਹੈ ਸਰਕਾਰ ਦੇ ਇੰਟੈਂਟ ਦੀ। ਮੈਂ ਦੱਸਣਾ ਚਾਹੁੰਦਾ ਹਾਂ ਵੀ ਯੂਪੀ ਦਾ ਹਾਲਾਤ ਕਿਉਂ ਹੈ। ਤੁਸੀਂ ਮੰਨੋਗੇ, ਜਦੋਂ ਯੋਗੀ ਸਰਕਾਰ ਦੇ ਮੁੱਖ ਮੰਤਰੀ ਬਣਦੇ ਆ, ਇਹ ਹੋਰ ਸਟੇਟਾਂ ਤੋਂ ਕੁਛ ਅਫਸਰ ਆਪਦੀ ਮਰਜ਼ੀ ਦੇ ਲੈ ਕੇ ਆਉਂਦੇ ਆ। ਇਹਨਾਂ ਦੇ ਤੁਸੀਂ ਮੰਨੋਗੇ, ਇੱਕ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਬੰਦਾ ਡੀ ਆਈ ਜੀ ਹੈ, ਉਹੀ ਬੰਦਾ ਐਸ ਐਸ ਪੀ ਹੈ। ਇਹਨਾਂ ਦੇ ਜਿਹੜੇ ਅਫਸਰ ਨੇ, ਇਹਨਾਂ ਨੇ ਆਪਣੇ
ਸਿਲੈਕਟਿਡ ਬੰਦੇ ਲਾਏ ਹੋਏ ਆ ਔਰ ਉਹਨਾਂ ਨੂੰ ਡਾਇਰੈਕਸ਼ਨ ਉੱਤੋਂ ਆਉਂਦੀ ਆ। ਦੂਜੀ ਗੱਲ ਇਹ ਹੈਗੀ ਨੋ ਡੇਟਾ ਸਰਕਾਰ ਇਹਨਾਂ ਕੋਲ, ਇਹਨਾਂ ਦੀ ਜਿੱਥੇ ਇਹਨਾਂ ਦੀ ਚੱਲਦੀ ਇਹਨਾਂ ਕੋਲ ਕੋਈ ਡੇਟਾ ਨਹੀਂ। ਹੁਣ ਮੈਂ ਇੱਕ ਡਾਕਟਰ ਨੂੰ ਗੱਲ ਦੱਸਦਾ, ਜਿਹੜਾ ਬਲਰਾਮਪੁਰ ਦੇ ਵਿੱਚ ਹੋਇਆ ਕੁੜੀ ਨੇ ਦਮ ਤੋੜਤਾ ਰੇਪ, ਉਹਦੇ ਵਿੱਚ ਵੀ ਯੂਪੀ ਸਰਕਾਰ ਕਹਿ ਰਹੀ ਹੈ ਵੀ ਰੇਪ ਨਹੀਂ ਹੋਇਆ, ਸਿਮਨਸ ਨਹੀਂ ਮਿਲੇ। ਹੁਣ ਇਹ ਮੈਂ ਕਿਉਂ ਦੱਸਣਾ ਚਾਹ ਰਿਹਾ, ਬਿਕੋਜ਼ ਜੇ FIR ਹੀ ਨਹੀਂ ਹੋਊਗੀ ਤੇ ਉਹਦੇ ਆਂਕੜੇ ਨਹੀਂ ਹੋਣਗੇ। ਮੈਂ ਤੁਹਾਨੂੰ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਇੱਕ ਆਂਕੜਾ ਦੇਣਾ ਚਾਹੁੰਦਾ। ਜਦੋਂ ਦਾ ਇਹ ਕਾਲਾ ਕਾਨੂੰਨ ਆਇਆ ਕਿਸਾਨਾਂ ਦਾ, 65 ਕਿਸਾਨਾਂ ਨੇ ਪੰਜਾਬ ਦੇ ਵਿੱਚ ਸੁਸਾਈਡ ਕਰ ਲਿਆ। ਡੀਟੇਲ ਕਿਉਂ ਕਰਦੇ ਨੇ ਸਰ, ਕਿਉਂ ਕਰਦੇ ਹੋ ਮੰਗਰ ਸਾਹਿਬ? ਆਪਾਂ ਕਿਹੜੇ ਇਸ਼ੂ ਤੇ ਗੱਲ ਕਰਦੇ ਆ ਸਰ? 15 ਦਿਨ ਹੋ ਗਏ ਸਰ ਮੈਨੂੰ ਕਿਸਾਨਾਂ ਦੇ ਇਸ਼ੂ ਤੇ ਗੱਲ ਕਰਦਿਆਂ ਨੂੰ, ਕਿਉਂ ਸਰ ਇਹਦੇ ਵਿੱਚ ਉਹ ਇਸ਼ੂ ਆਪਾਂ ਕਿਉਂ ਡਾਈਵਰਟ ਕਰਦੇ ਆ? ਨਹੀਂ ਮੰਗਰ ਸਾਹਿਬ, ਨਹੀਂ ਪਲੀਜ਼, ਨਾ ਪਲੀਜ਼, ਨਾ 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 ਇਦਾਂ ਨਾ ਕਰੋ, ਨਾ ਪਲੀਜ਼ ਇਦਾਂ ਡੀਟੇਲ ਨਾ ਕਰਿਆ ਕਰੋ ਸਰ। ਨਹੀਂ ਸਰ, ਜਿਹੜਾ ਇਸ਼ੂ ਆ ਸਰ ਉਹ ਤੇ ਗੱਲ ਕਰੋ ਤੇ ਇਨਸ਼ੋਰ ਕਰੇ ਵੀ ਕੁੜੀਆਂ ਨੂੰ ਸੇਫਟੀ ਦਿੱਤੀ ਜਾਵੇ, ਭਾਵੇਂ ਸਾਡੀ ਸਰਕਾਰ ਹੈ। ਲੇਕਿਨ ਤੁਸੀਂ ਇਹੋ ਜਿਹੇ ਅਬਿਊਜ਼ਰਸ ਨੇ ਟਵਿੱਟਰ ਦੇ ਉੱਤੇ, ਜੇ ਤੁਸੀਂ ਮੋਦੀ ਜੀ ਨੂੰ ਕੁਛ ਦੇਖ ਦੋ, ਉਹ ਤੁਹਾਡੀ ਬੇਟੀ ਨੂੰ, ਤੁਹਾਡੀ ਵਾਈਫ ਨੂੰ, ਤੁਹਾਡੀ ਮਦਰ ਨੂੰ ਰੇਪ ਵੀ ਟਰੈਕ ਕਰਦੇ ਆ ਔਰ ਉਹਨੂੰ ਫੋਲੋ ਕੌਣ ਕਰਦਾ? ਠੀਕ ਹੈ, ਨਰਿੰਦਰ ਮੋਦੀ, ਕਿੰਨੇ ਸ਼ਰਮ ਦੀ ਗੱਲ ਹੈ, ਕਿੰਨੇ ਸ਼ਰਮ ਦੀ ਗੱਲ ਹੈ। ਜਿਹੜੇ ਲੋਕਾਂ ਨੂੰ ਟਵਿੱਟਰ ਤੇ, ਠੀਕ ਹੈ ਸਰ, ਠੀਕ ਹੈ, ਠੀਕ ਹੈ ਮਿਸਟਰ ਮੰਗੜ, ਉਹਨਾਂ ਨੂੰ ਫੋਲੋ ਕਰਦੇ, ਠੀਕ ਹੈ ਮਿਸਟਰ ਮੰਗੜ, ਤੁਹਾਡਾ ਆਰਗੂਮੈਂਟ ਆ ਗਿਆ ਸਰ, ਤੁਹਾਡਾ ਆਰਗੂਮੈਂਟ ਆ ਗਿਆ। ਕਾਂਗਰਸੀਆਂ ਨੂੰ ਕਿ ਮਿਸ ਕੋਟ ਨਾ ਕਰਨ, ਦੇਸ਼ ਦੇ ਪ੍ਰਧਾਨ ਮੰਤਰੀ ਇਹਨੂੰ ਦਿੱਲੀ ਦਾ ਸੁਸ਼ੀਲ ਸ਼ਰਮਾ ਤੰਦੂਰ ਕਾਂਡ ਨਹੀਂ ਯਾਦ ਹੈਗਾ, ਜਿਹਨੇ ਆਪਣੀ ਘਰਵਾਲੀ ਨੂੰ ਤੰਦੂਰ ਦੇ ਵਿੱਚ ਟੋਟੇ ਟੋਟੇ ਕਰਕੇ ਜਲਾਇਆ ਸੀ? ਠੀਕ ਹੈ ਅਮਿਤ ਜੀ, ਪਲੀਜ਼ ਅਮਿਤ ਜੀ, ਮਾਂਗੜ ਸਾਹਿਬ ਇੱਕ ਮਿੰਟ ਪਲੀਜ਼, ਇਦਾਂ ਨਾ ਕਰੋ, ਇਦਾਂ ਨਾ ਕਰੋ, ਪਲੀਜ਼ ਇਦਾਂ ਨਾ ਕਰੋ, ਪਲੀਜ਼ ਇਦਾਂ ਨਾ ਕਰੋ, ਪਲੀਜ਼ ਨਾ ਕਰੋ ਅਮਿਤ ਜੀ, ਮਾਂਗੜ ਸਾਹਿਬ ਪਲੀਜ਼ ਇਦਾਂ ਨਾ ਕਰੋ, ਆਪਾਂ ਇੱਕ ਦੂਜੇ ਇਲਜ਼ਾਮ ਹੀ ਲਾਈ ਜਾਂਦੇ ਸਰ। ਠੀਕ ਹੈ ਅਮਿਤ ਜੀ, ਪਲੀਜ਼ ਮਿਸਟਰ ਮਾਂਗੜ, ਪਲੀਜ਼ ਅਮਨਦੀਪ, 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 ਤੁਸੀਂ ਜਿਹੜੇ ਬਿਆਨ ਦਿੱਤੇ ਸੀ ਪਹਿਲਾਂ, ਉਹਨਾਂ ਬਿਆਨਾਂ ਨੂੰ ਵਾਪਸ ਲੈਣਾ ਚਾਹੁੰਦੇ ਹੋ? ਬਿਲਕੁਲ ਨਹੀਂ ਲੈਣਾ ਚਾਹੂੰਗੀ ਜੀ, ਮੈਂ ਉਸੇ ਬਿਆਨਾਂ ਤੇ ਉਵੇਂ ਅੜੇਗਾ, ਕਿਉਂਕਿ ਦੋਨਾਂ ਦੇ ਸਬੂਤ ਨੇ, ਤੁਸੀਂ ਸਾਵਰਕਰ ਦੀ ਕਿਤਾਬ ਚੱਕ ਕੇ ਦੇਖ ਲਓ ਤੇ ਦੂਸਰੀ ਗੱਲ ਤੁਸੀਂ ਯੋਗੀ ਦੇ ਹੇਟਡ ਸਪੀਚ YouTube ਤੇ ਜਿੱਥੇ ਮਰਜ਼ੀ ਚੱਕ ਕੇ ਸੁਣ ਲਓ। ਇਹ ਜਦੋਂ ਇਹਨਾਂ ਦੇ ਬਿਆਨ ਆਏ ਚਾਹੀਦਾ, ਮੈਂ ਕੰਟੈਂਪਟ ਆਫ ਕੋਰਟ ਪਾਵਾਂਗਾ ਇਹਨਾਂ ਤੇ। ਔਰ ਮੈਂ ਇਹੀ ਤੁਹਾਡੇ ਕੋਲ ਰਹਿ ਗਿਆ ਅਮਨਦੀਪ, ਤੁਹਾਡੇ ਕੋਲ ਅਮਨਦੀਪ ਜੇਬਾਂ ਚ ਨੇ, ਜਦੋਂ ਕੁੜੀਆਂ ਸੜਕਾਂ ਤੇ ਅਸੁਰੱਖਿਅਤ ਨੇ ਤਾਂ ਉਹਨਾਂ ਲਈ ਕੋਈ ਇੰਤਜ਼ਾਮ ਕਰਨ ਦੀ ਥਾਂ ਤੇ ਤੁਸੀਂ ਉਹਨਾਂ ਕੁੜੀਆਂ ਨੂੰ ਧਮਕਾਉਂਦੇ ਹੋ ਜਿਹੜੀਆਂ ਆ ਕੇ ਇੱਥੇ ਬੋਲਦੀਆਂ ਨੇ, ਤੁਹਾਡੇ ਧਮਕੀਆਂ ਸਾਨੂੰ ਸਾਹਮਣੇ ਪਤਾ ਚੱਲ ਰਹੀਆਂ ਨੇ। ਪਹਿਲਾਂ ਜਿਹੜਾ ਆਦਰ ਸਨਮਾਨ ਲਿਆ ਸੀ ਨਾ ਅਸੀਂ ਕੁੜੀਆਂ ਨੂੰ ਦਿੰਦੇ ਆ, ਉਹ ਮਿਲ ਨਹੀਂ ਰਿਹਾ ਇੱਥੇ। ਇਹ ਤੁਹਾਡਾ ਇੱਕ ਤਰੀਕਾ ਹੈ। ਇੱਕ ਮਿੰਟ ਪਲੀਜ਼, ਇੱਕ ਮਿੰਟ, ਅਮਨਦੀਪ, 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 ਮੈਂ ਤੁਹਾਨੂੰ ਸਟੂਡੈਂਟ ਲੀਡਰ ਨਹੀਂ ਮੰਨਦਾ, ਮੈਂ ਤੁਹਾਨੂੰ ਸਟੂਡੈਂਟ ਲੀਡਰ ਨਹੀਂ ਮੰਨਦਾ, ਤੁਸੀਂ ਦੇਸ਼ ਦੇ ਮਹਾਨ ਮਾਂਗੜ ਸਾਹਿਬ, ਇੱਕ ਮਿੰਟ ਪਲੀਜ਼ ਚੁੱਪ ਕਰ ਦਿਓ ਮਾਂਗੜ ਸਾਹਿਬ, ਇੱਕ ਮਿੰਟ ਪਲੀਜ਼, ਇੱਕ ਮਿੰਟ, ਡਟ ਕਰ ਕੇ ਅਮਨਦੀਪ ਨੇ ਜਿਹੜੇ ਇਲਜ਼ਾਮ ਲਾਏ ਆ ਅਮਿਤ ਜੀ, ਇੱਕ ਮਿੰਟ ਪਲੀਜ਼ ਮਿਸਟਰ ਮਾਂਗੜ, ਮਿਸਟਰ ਮਾਂਗੜ, ਕੇਪੀ ਸਿੰਘ ਜੀ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਡਰੇਲ ਨਹੀਂ ਕਰਨੀ ਡਿਬੇਟ, ਦੂਜੇ ਪਾਸੇ ਤੁਸੀਂ ਵੀਰ ਸਵਰਕਰ ਤੇ ਬਹਿਸ ਕਰਾ ਰਹੇ ਹੋ। ਤੁਸੀਂ ਆਪ ਵੀ ਕਿਹਾ ਨਾ, ਤੁਸੀਂ ਆਪ ਵੀ ਕਿਹਾ ਤੱਥ ਗਲਤ ਦੇ ਰਹੇ ਅਮਨਦੀਪ, ਜੇ ਤੁਸੀਂ ਕਹਿੰਦੇ ਤੁਹਾਡਾ ਸਵਾਲ ਨਹੀਂ ਲੈਂਦਾ, ਮੈਂ ਨਹੀਂ ਲੈਂਦਾ ਸਰ, ਹੋਰ ਦੱਸੋ, ਏਦਾਂ ਨਾ ਕਰੋ ਅਮਿਤ ਜੀ, ਆਪਾਂ ਦੋ ਪਾਸੇ ਚੱਲਦੇ ਹਾਂ, ਇੱਕ ਪਾਸੇ ਤੁਸੀਂ ਐਂਕਰ ਤੇ ਪ੍ਰੈਸ਼ਰ ਪਾਉਂਦੇ ਆ ਭਾਈ, ਏਦਾਂ ਸਰ ਐਂਕਰ ਤੇ ਪ੍ਰੈਸ਼ਰ ਪੈਣ ਵਾਲਾ ਨਹੀਂ ਅਮਿਤ ਜੀ, ਵਿਸ਼ੇ ਦੀ ਗੱਲ ਕਰਦੇ ਪਏ ਆਪਾਂ, ਤੁਸੀਂ ਸਰ ਸਾਨੂੰ ਨਾ ਸਿਖਾਓ ਕਿਵੇਂ ਕਿਵੇਂ ਕੰਮ ਕਰਨਾ, ਪਲੀਜ਼ ਅਮਿਤ ਜੀ, ਡਟ ਗਰਗ, ਉੱਥੇ ਵੀ ਮੀਡੀਆ ਨੂੰ ਰੋਕਿਆ ਜਾ ਰਿਹਾ, ਇੱਥੇ ਵੀ ਮੀਡੀਆ ਨੂੰ ਰੋਕਿਆ ਜਾ ਰਿਹਾ, ਇਹ ਮੀਡੀਆ ਨੂੰ ਚਾਹੁੰਦੇ ਆ ਇਹਨਾਂ ਦੇ ਮੁਤਾਬਕ ਸਵਾਲ ਕਰਨ, ਡਟ ਗਰਗ। ਦੇਖੋ ਗੱਲ ਇਹ ਹੈ ਵੀ ਇਹਨਾਂ ਨੇ ਜਿਹੜਾ ਪਹਿਲਾਂ ਵੀ ਕਿਹਾ ਵੀ ਇਹ ਹੈ, ਜਿਹੜੀਆਂ ਕੋਈ ਵੀ ਇੱਕ ਵੀ ਟੈਕਨੀਕਲਟੀ ਦਾ ਇਹਨਾਂ ਕੋਲ ਜਵਾਬ ਨਹੀਂ ਹੈ, ਜਿੰਨੀਆਂ ਗੱਲਾਂ ਹੋਈਆਂ ਉਹਦਾ ਕੋਈ ਜਵਾਬ ਨਹੀਂ ਹੈ, ਐਲੀਗੇਸ਼ਨ ਲਾਉਣੇ ਬੜੇ ਸੌਖੇ ਹੁੰਦੇ ਨੇ, ਜਿਹੜੇ ਕਾਂਗਰਸੀ ਕਹਿੰਦੇ ਨੇ ਰੇਪ ਤਾਂ ਉਦੋਂ ਵੀ ਹੁੰਦੇ ਰਹੇ ਨੇ, ਇਹ ਜਿਹੜਾ ਕਹਿਣਾ ਵੀ ਉਹ ਇੱਕ ਦੂਜੇ ਨੇ, ਇਹ ਅਸਲ 'ਚ ਦੋਨੇ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਗੱਲ ਕਰਦੇ ਨੇ, ਇੱਕ 'ਚ ਜ਼ਿਆਦਾ ਹੋ ਰਹੇ ਨੇ, ਇੱਕ ਨਾਲ ਜਾਤ ਧਰਮ ਨੂੰ ਜ਼ਿਆਦਾ, ਇਹ ਆਪ ਹੀ ਕਹਿੰਦੇ ਨੇ, ਮੈਂ ਥੋੜ੍ਹਾ ਕਹਿਣਾ, ਇਹਨਾਂ ਦੀਆਂ ਪਾਰਟੀਆਂ ਕਹਿੰਦੀਆਂ ਨੇ ਰੋਜ਼,
ਜਦ ਕਹਿੰਦੇ ਨੇ ਵੀ ਆਹ ਕਰ ਦੋ ਆਹ ਕਰ ਦੋ ਆਹ ਕਰ ਦੋ, ਜਦ ਰੇਪ ਦੀ ਗੱਲ ਕਰਦੇ ਨੇ, ਜਿੱਥੋਂ ਤੱਕ ਸਵਾਲ ਹੈ ਮਾਂਗਟ ਜੀ ਨੇ ਜਿਵੇਂ ਕਿਹਾ ਕਿ ਜੀ ਉੱਥੇ ਬੜਾ ਗੰਦਾ ਲਿਖਿਆ ਜਾਂਦਾ, ਗੰਦਾ ਇਹਨਾਂ ਦੇ ਬੰਦੇ ਵੀ ਲਿਖਦੇ ਨੇ, ਗੰਦਾ ਜਿਹੜੇ ਇਹਨਾਂ ਦੋਹਾਂ ਨਾਲ ਨਹੀਂ ਜੁੜੇ ਉਹ ਵੀ ਲਿਖਦੇ ਨੇ, ਕਿਉਂਕਿ ਅਸੀਂ ਮਾਹੌਲ ਸਮਾਜ ਦੇ ਵਿੱਚ ਉਹ ਬਣਾਤਾ ਜਿਹਦੇ ਵਿੱਚ ਜੇ ਸਾਡੇ ਨਾਲ ਮਤਭੇਦ ਹੈ ਨਾ, ਉਹਦੀ ਮਾਂ ਭੈਣ ਨੂੰ ਗਾਲ ਕੱਢਣ ਦਾ ਮਾਹੌਲ ਬਣਾਤਾ ਸੋਸ਼ਲ ਮੀਡੀਆ 'ਤੇ। ਇਹ ਬਣਾਉਣ ਵਾਲੇ ਇਹ ਸਾਰੇ ਸਿਆਸੀ ਜਿਹੜੇ ਨੇ, ਜਿਹੋ ਜਿਹੀ ਅਸੀਂ ਰਾਜ ਕਰਾਂਗੇ, ਕਹਿੰਦੇ ਜਿਹਾ ਜਿਹਾ ਰਾਜਾ ਤਿਹੋ ਜਿਹੀ ਪ੍ਰਜਾ। ਹੁਣ ਰਾਜਾ ਕੌਣ ਹੈ, ਪ੍ਰਜਾ ਕੌਣ ਹੈ, ਆਪੇ ਤੁਸੀਂ ਹਿਸਾਬ ਲਾ ਲਓ। ਸੋ ਸਾਨੂੰ ਸੀਰੀਅਸਲੀ ਸੋਚਣ ਦੀ ਲੋੜ ਹੈ। ਇਹ ਦੋਸ਼ ਆਰੋਪਣ ਕਰਨਾ ਬੜਾ ਸੌਖਾ ਹੈ, ਕਹਿਣਾ ਬੜਾ ਸੌਖਾ ਹੈ। ਜਿਹੜੇ ਸਾਹਮਣੇ ਤੱਥ ਪਏ ਨੇ ਸਿੱਟ, ਮੇਰਾ ਸਿੱਟ ਦਾ ਬਹੁਤ ਤਜਰਬੇ ਨੇ ਕਿਉਂਕਿ ਮੈਂ ਸਰਕਾਰੀ ਅਧਿਕਾਰੀ ਰਿਹਾ। ਸਿੱਟ ਨੇ ਕੀ ਕਰਨਾ, ਉਹ ਤਾਂ ਪੁਲਿਸ ਦੀ ਹੱਕ ਦੀ ਗੱਲ ਕਰੂ। ਜੇ ਏ ਡੀ ਜੀ ਪੀ ਨੇ ਕਹਿਤਾ ਸਿੱਟਾਂ ਦਾ ਤਾਂ ਥੱਬੀ ਹੋਊਗਾ ਨਾ ਕੋਈ। ਏ ਡੀ ਜੀ ਪੀ ਕਹਿ ਰਿਹਾ ਹੈ ਕਿ ਰੇਪ ਨਹੀਂ ਹੈ, ਔਰ ਜਿਹੜਾ ਵੀ ਕਰੋ ਅਸੀਂ ਉੱਥੇ ਕੇਸ ਰਜਿਸਟਰ ਕਰਾਂਗੇ। ਸਿੱਟ ਦੀ ਕਿਆ ਹਿੰਮਤ ਹੈ, ਕੋਈ ਐਸ ਐਸ ਪੀ ਹੋਊ, ਕੋਈ ਡੀ ਆਈ ਜੀ ਹੋਊਗਾ, ਕੋਈ ਆਈ ਜੀ ਹੋਊਗਾ। ਸੋ ਇਹ ਕਹਿਣਾ ਵੀ ਉੱਥੇ ਸਿੱਟ ਹੈ, ਦੂਜੀ ਗੱਲ ਸਿੱਟ ਦੀ ਉਹਦੀ ਜਾਂਚ ਕਿਵੇਂ ਰੋਕ ਪੈ ਸਕਦੀ ਹੈ। ਜੇ ਤੁਸੀਂ ਲੋਕਾਂ ਨੂੰ ਅੰਦਰ ਹੀ ਨਹੀਂ ਜਾਣ ਦਿੰਦੇ, ਉਹਨਾਂ ਤੋਂ ਜੋ ਮਰਜ਼ੀ ਰਖਾ ਲਓਗੇ, ਮੇਰੇ ਕੋਲ ਮੈਂ ਤੁਹਾਨੂੰ ਦੱਸਦਾ ਪੁਲਿਸ ਕੋਰੇ ਕਾਗਜ਼ਾਂ ਤੇ ਲੋਕਾਂ ਦੇ ਸਾਈਨ ਕਰਾਉਂਦੀ ਹੈ। ਇਹ ਕੇਸ ਦੇ ਵਿੱਚ ਕਾਨੂੰਨ ਥਾਂ ਥਾਂ ਤੇ ਤੋੜਿਆ ਗਿਆ ਹੈ। ਇਹਦੇ ਵਿੱਚ ਕਾਨੂੰਨ ਨੂੰ ਤਾਂ ਜਗ੍ਹਾ ਜਾਂ ਟੈਕਨੀਕਲ ਜਿਹੜੇ ਮਾਮਲੇ ਸੀ ਉਹਨੂੰ ਜਗ੍ਹਾ ਤੋਂ ਪਹਿਲਾਂ ਬਿਆਨ ਦੇਣੇ ਸ਼ੁਰੂ ਹੋਏ ਨੇ। ਪਹਿਲਾਂ ਹੀ ਕਹਿਤਾ ਇਹਦਾ ਰੇਪ ਨਹੀਂ ਹੋਇਆ, ਪਹਿਲਾਂ ਵੀ ਕਹਿਤਾ ਸੀ ਜਦ ਇਹਨੂੰ ਉਹ ਲੈ ਕੇ ਗਏ ਨੇ। ਫਿਰ ਹਸਪਤਾਲ ਦੇ ਵਿੱਚ ਜਾਣ ਤੋਂ ਬਾਅਦ ਫਿਰ ਪੋਸਟਮਾਰਟਮ ਦੀ ਗੱਲ, ਇਹ ਸਾਰੇ ਕਾਸੇ ਦੇ ਵਿੱਚ ਬੜੀ ਆਹ ਕਿਤਾਬਾਂ ਮੇਰੇ ਕੋਲ ਪਈਆਂ ਨੇ, ਆਹ ਮੈਂ ਤੁਹਾਨੂੰ ਦਿਖਾ ਰਿਹਾ। ਇਹ ਇੰਡੀਅਨ ਪੈਨਲ ਕੋਡ ਹੈ, ਸੀ ਆਰ ਪੀ ਸੀ ਹੈ, ਆਹ ਮੇਰੇ ਕੋਲ ਮੈਡੀਕਲ ਲੀਗਲ ਦੀ ਕਿਤਾਬ ਪਈ ਹੈ ਜਿਹੜੀ ਅਸੀਂ ਪੜ੍ਹਾਉਂਦੇ ਵੀ ਹਾਂ ਅਤੇ ਪੜ੍ਹਦੇ ਵੀ ਹਾਂ। ਇਹਨਾਂ ਸਾਰੀਆਂ ਕਿਤਾਬਾਂ, ਇਹਦਾ ਮਤਲਬ ਇਹ ਤਾਂ ਵਿਗਿਆਨ ਨੂੰ ਤਾਂ ਮੰਨਦੇ ਨਹੀਂ, ਕਿਉਂਕਿ ਇਹ ਤਾਂ ਕਹਿੰਦੇ ਵੀ ਵਿਗਿਆਨ ਦਾ ਤਾਂ ਕੋਈ ਮਤਲਬ ਹੀ ਨਹੀਂ, ਅਸੀਂ ਵਿਗਿਆਨ ਨੂੰ ਕਿਉਂ ਮੰਨੀਏ, ਅਸੀਂ ਕਾਨੂੰਨ ਨੂੰ ਕਿਉਂ ਮੰਨੀਏ। ਜੇ ਵਿਗਿਆਨ ਅਤੇ ਕਾਨੂੰਨ ਨੂੰ ਮੰਨਦੇ ਨੇ, 3 ਤੋਂ 5 ਦਿਨਾਂ ਦੇ ਬਾਅਦ ਕੋਈ ਸੀਮਨ ਨਹੀਂ ਆਉਂਦਾ, ਇਹ ਕਿੰਨੇ ਦਿਨਾਂ ਬਾਅਦ ਕਰਿਆ ਪੁੱਛੋ। ਫਿਰ ਸਵੈਬ, ਕੋਈ ਜ਼ਰੂਰੀ ਨਹੀਂ ਵੀ ਸੀਮਨ ਆਵੇ। ਫਿਰ ਯੂਟਰਸ ਦੇ ਵਿੱਚ ਸਵੈਬ ਲਿਆ, ਯੂਟਰਸ ਤੋਂ ਲਿਆ। ਇਹ ਬਹੁਤ ਸਾਰੇ ਸਵਾਲ ਨੇ ਵੱਡੇ, ਇਹ ਸਵਾਲ ਤਾਂ ਹੀ ਹੱਲ ਹੋਣਗੇ ਕਿ ਜਿਹਨੇ ਮੈਡੀਕਲ ਲੀਗਲ ਕਰਿਆ ਕੀ ਉਹ ਵਿਧੀਵਤ ਹੋਇਆ, ਉਹ ਲੋਕਾਂ ਸਾਹਮਣੇ ਆਵੇ, ਉਹਨੂੰ ਐਕਸਪਰਟ ਸਵਾਲ ਕਰ ਸਕਣ। ਇਹਨਾਂ ਨੂੰ ਨਹੀਂ ਸਵਾਲ ਕਰਨਗੇ, ਉਹਨਾਂ ਡਾਕਟਰਾਂ ਦੇ ਪੈਨਲ ਨੂੰ ਕਰਨਗੇ। ਮੈਂ ਜੇ ਕੋਈ ਪੋਸਟਮਾਰਟਮ ਕਰਿਆ ਹੋਊ, ਮੈਨੂੰ ਸਵਾਲ ਕਰਨਗੇ ਡਾਕਟਰ ਵੀ ਦੱਸ ਵੀ ਆਹ ਤੈਂ ਕਿਵੇਂ ਕਰਿਆ, ਆਹ ਕਿਵੇਂ ਕਰਿਆ, ਕਿਉਂਕਿ ਟੈਕਨੀਕਲ ਨੌਲੇਜ ਉਹਨਾਂ ਨੂੰ। ਲਿਖ ਲਓ, ਇਹ ਜਾਣ ਕੇ ਨਹੀਂ ਦੇਖਣ ਦੇ ਰਹੇ। ਇਹ ਕੁੜੀ ਨੂੰ ਮਾਰਿਆ ਵੀ ਗਿਆ, ਇਹ ਕੁੜੀ ਨੂੰ ਕੁੱਟਿਆ ਵੀ ਗਿਆ, ਇਹ ਕੁੜੀ ਦਾ ਰੇਪ ਵੀ ਹੋਇਆ। ਮੈਂ ਕਹਿਣਾ ਇਹ ਰੇਪ ਹੋਇਆ, ਕਿਉਂਕਿ ਇਹ ਸਾਰਾ ਐਵੀਡੈਂਸ ਹੈ। ਠੀਕ ਹੈ ਡਾਟਾ ਕਰ, ਮੈਂ ਥੋੜਾ ਬ੍ਰੇਕ ਲੈ ਕੇ ਸਰ ਵਾਪਸ ਆ ਰਿਹਾ, ਮਜਬੂਰੀ ਹੈ ਸਰ, ਬ੍ਰੇਕ ਲੈਣਾ ਪੈਣਾ। ਡਾਟਾ ਕਰ ਪਲੀਜ਼, ਡਾਟਾ ਕਰ ਪਲੀਜ਼ ਬ੍ਰੇਕ ਲੈਣਾ ਪੈਣਾ ਇੱਕ। ਡਾਟਾ ਕਰ ਜਿਹੜੀਆਂ ਟੈਕਨੀਕਲ ਗੱਲਾਂ ਕੀਤੀਆਂ, ਪੋਲੀਟੀਕਲ ਇਲਜ਼ਾਮਬਾਜ਼ੀਆਂ ਚੱਲਦੀਆਂ ਪਈਆਂ, ਇਲਜ਼ਾਮ ਤਰਾਸ਼ੀਆਂ ਦੇ ਵਿਚਾਲੇ ਅਸਲ ਮੁੱਦਾ ਜਿਹੜਾ ਉਹ ਪਾਸੇ ਹੋ ਜਾਂਦਾ, ਪਰ ਡਾਟਾ ਗਰਗ ਇਸ ਮੁੱਦੇ ਨੂੰ ਫਿਰ ਟਰੈਕ 'ਤੇ ਲੈ ਕੇ ਆਏ ਆ। ਉਹਨਾਂ ਨੇ ਸਵਾਲ ਖੜੇ ਕਰਤੇ ਉਹਨਾਂ ਜਾਂਚ ਅਧਿਕਾਰੀਆਂ ਅਤੇ ਉਸ ਡਾਕਟਰਾਂ ਦੀ ਟੀਮ 'ਤੇ, ਸਾਰੇ ਸਵਾਲ ਖੜੇ ਕੀਤੇ ਆ। ਪਰ ਸਭ ਦੇ ਵਿਚਾਲੇ ਸਵਾਲ ਇਹ ਹੈ ਕਿ ਜੇ ਹਾਈ ਕੋਰਟ ਸੁਮਟੋ ਲੈ ਰਿਹਾ, ਕੀ ਸਾਨੂੰ ਇਹ ਹੁਣ ਸਮਝਣਾ ਪਵੇਗਾ ਕਿ ਜੇ ਹਾਈ ਕੋਰਟ ਸੁਮਟ ਲੈ ਰਿਹਾ ਤਾਂ ਇਨਸਾਫ ਮਿਲ ਸਕਦਾ ਨਹੀਂ ਮਿਲ ਸਕਦਾ, ਉਸ ਦਾ ਹੱਲ ਕੀ ਹੈਗਾ, ਜਾਂ ਸਿਰਫ ਇਲਜ਼ਾਮ ਤਰਾਸ਼ੀਆਂ ਦੇ ਵਿਚਾਲੇ ਮੁੱਦੇ ਗਾਇਬ ਹੋ ਜਾਣਗੇ। ਵਾਪਸ ਆ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਹਾਥਰਸ ਕਾਂਡ ਤੋਂ ਬਾਅਦ ਯੂਪੀ ਸਰਕਾਰ ਨੇ ਪੀੜਤਾਂ ਦੇ ਪਿੰਡ 'ਤੇ ਪੈਰਾ ਕਿਉਂ ਲਾਇਆ। ਡਾਟਾ ਕਰ ਸਰ, ਛੋਟਾ ਜਿਹਾ ਜਵਾਬ ਮੈਨੂੰ ਦੇ ਦਿਓ ਕਿਰਪਾ ਕਰਕੇ, ਤੁਸੀਂ ਬਹੁਤ ਮਹੱਤਵਪੂਰਨ ਪੁਆਇੰਟ ਚੁੱਕੇ ਆ ਸਰ, ਉਹਨਾਂ ਪੁਆਇੰਟਸ ਦੇ ਵਿਚਾਲੇ ਤੁਸੀਂ ਇੱਕ ਉਹ ਤਜਰਬਾ ਵੀ ਆਪਦਾ ਸਾਂਝਾ ਕਰ ਦਿੱਤਾ ਜਿਸ ਤਜਰਬੇ ਵਿੱਚੋਂ ਤੁਸੀਂ ਲੰਘ ਕੇ ਆਏ। ਡਾਕਟਰ ਗਰਗ ਸਰ, ਹਾਈ ਕੋਰਟ ਨੇ ਜਿਹੜਾ ਸੂ ਮੋਟੋ ਲਿਆ, ਇਹ ਸਾਰੀਆਂ ਜਿਹੜੀਆਂ ਤੁਸੀਂ ਜਿਨ੍ਹਾਂ 'ਤੇ ਸਵਾਲ ਚੁੱਕੇ ਆ ਸਰ, ਉਹਨਾਂ 'ਤੇ ਗਾਜ ਡਿੱਗੂਗੀ ਕੋਈ ਜਾਂ ਨਹੀਂ? ਦੇਖੋ, ਇਹ ਤਾਂ ਬਹੁਤ ਵਧੀਆ ਗੱਲ ਹੋਈ ਹੈ। ਡੀ ਬੀ ਨੇ ਸੂ ਮੋਟੋ ਲੈ ਕੇ ਸਾਰਿਆਂ ਨੂੰ ਬੁਲਾ ਲਿਆ, ਵਿੱਚੇ ਅਖਬਾਰਾਂ ਵਾਲਿਆਂ ਨੂੰ, ਵਿੱਚੇ ਪੁਲਿਸ ਵਾਲਿਆਂ ਨੂੰ। ਇਹ ਜਿਹੜੇ ਇਹਨਾਂ ਨੇ ਘੇਰਾ ਬੰਦੀ ਕਰੀ ਉਹ ਇਸੇ ਵਾਸਤੇ ਕਰੀ ਵੀ ਹਾਈ ਕੋਰਟ 'ਚ ਕੋਈ ਨਾ ਕੋਈ ਤੁੱਤ ਮੁੱਤ ਕਰੀ ਹੈ ਜੀ। ਅਰੇ, ਇਹਨਾਂ ਨੂੰ ਇਹ ਪਤਾ ਨਹੀਂ ਵੀ ਜਿੱਦੇ ਨਾ ਹਾਈ ਕੋਰਟ ਕਾਗਜ਼ ਫਰੋਲਣ 'ਤੇ ਆ ਜਾਏ, ਕਹਿੰਦੇ ਦਾਈ ਕੋਲੋਂ ਪੇਟ ਨਹੀਂ ਲਗਵਾਇਆ ਜਾਂਦਾ ਹੁੰਦਾ, ਉਹਦੇ ਕਾਗਜ਼ ਸਭ ਸਾਹਮਣੇ ਆ ਜਾਂਦੇ। ਪੋਸਟਮਾਰਟਮ ਕਿਵੇਂ ਹੋਇਆ, ਕਿਸ ਵੇਲੇ ਹੋਇਆ, ਮੈਡੀਕਲ ਲੀਗਲ ਕਦ ਹੋਇਆ ਕੁੜੀ ਦਾ, ਉਹ ਸੈਂਪਲ ਕਦ ਲਏ ਗਏ, ਸਵੈਬ ਕਦ ਲਏ ਗਏ, ਕਿਸ ਪੱਧਰ ਤੱਕ ਦੇ ਲਏ ਗਏ, ਕਿਹੜੀ ਲੈਬ 'ਚ ਭੇਜੇ ਗਏ, ਉਹ ਲੈਬ ਦੀ ਕਿੰਨੀ ਲਿਆਕਤ ਹੈ, ਉਹਦੀ ਕਿੰਨੀ ਭਰੋਸੇਯੋਗਤਾ ਹੈ। ਲੋਕ ਰੋਜ਼ ਐਲੀਗੇਸ਼ਨ ਆਉਂਦੇ ਨੇ ਵੀ ਕੈਮੀਕਲ ਵਾਲੇ ਝੂਠੀਆਂ ਰਿਪੋਰਟਾਂ ਦੇ ਦਿੰਦੇ ਨੇ। ਸੋ ਇਹ ਸਾਰਾ ਕੁਛ ਹਾਈ ਕੋਰਟ ਦਾ, ਮੈਂ ਕਹਾਂਗਾ ਅੱਜ ਮੈਂ ਸੱਚੀ ਮੁੱਚੀ ਬੜੀ ਮੈਨੂੰ ਤਸੱਲੀ ਹੋਈ ਹੈ ਪੜ੍ਹ ਕੇ ਕਿ ਵੀ ਹਾਈ ਕੋਰਟ ਨੇ ਇਹਦਾ ਸੰਗਿਆਨ ਸੂਹ ਮੋਟੋ ਲੈ ਲਿਆ, ਅਤੇ ਮੈਨੂੰ ਲੱਗਿਆ ਵੀ ਹਿੰਦੁਸਤਾਨ ਦੀਆਂ ਕੋਰਟਾਂ ਜਿਹੜੀਆਂ ਜਾਗਦੀਆਂ ਨੇ, ਅਤੇ ਜੇ ਜਦ ਸਿਆਸਤ, ਪ੍ਰਸ਼ਾਸਨ, ਪੁਲਿਸ, ਜਿਨ੍ਹਾਂ ਨੇ ਕਾਨੂੰਨ, ਅਮਨ ਕਾਨੂੰਨ ਨੂੰ ਲਾਗੂ ਕਰਨਾ ਹੋਵੇ, ਉਹ ਸਾਰੇ ਦੇ ਸਾਰੇ ਇੱਕ ਸਧਾਰਨ ਸ਼ਹਿਰੀ ਦੇ ਖਿਲਾਫ ਹੋ ਜਾਣ,
ਉਦੋਂ ਅਦਾਲਤੋਂ ਦੇ ਵਿਚਾਰ ਤੇ ਆਈ ਹੈ ਠੀਕ ਹੈ ਬਹੁਤ ਵੱਡੀ ਗੱਲ ਹੈ ਔਰ ਸਾਡਾ ਸੰਵਿਧਾਨ ਵੀ ਇਹੀ ਕਹਿੰਦਾ ਹੈ ਵੀ ਅਦਾਲਤਾਂ ਸੂਹ ਮੁੱਟਣ ਠੀਕ ਹੈ ਸਰ ਗੁਰਮਨੀਤ ਮੰਗਟ ਸਰ ਸਾਨੂੰ ਅਦਾਲਤ ਤੇ ਵਿਸ਼ਵਾਸ ਰੱਖਣਾ ਚਾਹੀਦਾ ਅਦਾਲਤ ਨੇ ਜੇ ਹੁਣੇ ਸੂਹ ਮੁੱਟੋ ਲਿਆ ਤਾਂ ਉਹ ਇਸ ਕੇਸ ਦਾ ਨਿਤਾਰਾ ਕਰਕੇ ਛੱਡੇਗੀ ਆਪਾਂ ਸਿਆਸਤ ਬੰਦ ਕਰੀਏ ਗੁਰਮਨੀਤ ਮੰਗਟ ਜੀ ਦੇਖੋ ਸਿਆਸਤ ਕੌਣ ਕਰ ਮੈਂ ਥੋੜੇ ਜਿਹੇ ਫੈਕਟਸ ਤੁਹਾਨੂੰ ਦੱਸਣਾ ਚਾਹ ਰਿਹਾ ਹਾਂ ਕਿ ਉਸ ਪਰਿਵਾਰ ਦੇ ਨਾਲ ਰੂਲਿੰਗ ਪਾਰਟੀ ਦੇ ਇੱਕ ਮੈਂਬਰ ਪਾਰਲੀਮੈਂਟ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਉਸ ਪਰਿਵਾਰ ਦੇ ਨਾਲ ਜਿਹੜਾ ਯੂਪੀ ਪੰਚਾਇਤੀ ਰਾਜ ਮੰਤਰੀ ਹੈਗਾ ਭੁਪਿੰਦਰ ਸਿੰਘ ਚੌਧਰੀ ਉਹਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ ਮਤਲਬ ਕੀ ਗੱਲ ਕੀ ਹੈ ਔਰ ਪਬਲਿਕ ਡੋਮੇਨ ਦੇ ਵਿੱਚ ਜਿਹੜੇ ਮੌਕੇ ਦੇ ਡੀਐਮ ਸਾਹਿਬ ਨੇ ਉਹਨਾਂ ਦੇ ਥ੍ਰੈਟ ਜਿਹੜੇ ਇਸ਼ੂ ਕੀਤੇ ਜਾ ਰਹੇ ਪਰਿਵਾਰ ਨੂੰ ਹੁਣ ਗੱਲ ਇਹ ਹੈ ਵੀ ਹੁਣ ਜਿਹੜੇ ਇਹਨਾਂ ਦੀ ਸਰਕਾਰ ਦੇ ਬਣੇ ਤਾਂ ਕੁਛ ਹੋਇਆ ਨੀ ਠੀਕ ਹੈ ਜੀ ਜਿਹੜੀ ਓਪੋਜੀਸ਼ਨ ਹੈ ਓਪੋਜੀਸ਼ਨ ਦਾ ਕੰਮ ਕੀ ਹੁੰਦਾ ਕਿ ਸਰਕਾਰ ਆਪਣੀ ਲਿਮਿਟੇਸ਼ਨ ਕੰਸਟੀਟਿਊਸ਼ਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਫੰਕਸ਼ਨਿੰਗ ਕਰੇ ਜਿੱਥੇ ਉਹ ਗਲਤ ਕਰੇ ਠੀਕ ਹੈ ਉਹਨੂੰ ਉਹਦੇ ਲਈ ਉਹਦੇ ਖਿਲਾਫ਼ ਆਵਾਜ਼ ਚੱਕੀ ਜਾਵੇ ਸਿਆਸਤ ਕੌਣ ਕਰ ਰਿਹਾ ਅਸੀਂ ਤਾਂ ਇਹ ਕਰ ਰਹੇ ਹਾਂ ਵੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਮਤਲਬ ਪਹਿਲਾਂ ਹੋਣੀ ਚਾਹੀਦੀ ਸੀਗੀ ਉਸ ਕੁੜੀ ਦੀ ਰਿਪੋਰਟ ਕਿਉਂ ਨੀ ਲਿਖੀ ਚਲੋ ਠੀਕ ਹੈ ਕਿ ਇੱਕ ਸਾਡੀ ਭੈਣ ਚਲ ਗਈ ਉਹਦੇ ਪਰਿਵਾਰ ਨੂੰ ਅਸੀਂ ਉਹਦਾ ਦੁੱਖ ਵੀ ਸਾਂਝਾ ਨਹੀਂ ਕਰ ਸਕਦੇ ਠੀਕ ਹੈ ਸਰ ਕੁਛ ਠੀਕ ਹੈ ਮਿਸਟਰ ਮਗਰ ਠੀਕ ਹੈ ਦੀਵਾਨ ਸਾਹਿਬ ਲਾਸਟ ਸਵਾਲ ਤੁਹਾਡੇ ਤੋਂ ਲੈ ਰਹੇ ਹਾਂ ਦੀਵਾਨ ਸਾਹਿਬ ਇੱਕ ਤਾਂ ਪੀੜਿਤ ਪਰਿਵਾਰ ਹੈ ਉਸ ਪੀੜਿਤ ਪਰਿਵਾਰ ਨੂੰ ਤਾਂ ਸੁਰੱਖਿਆ ਦੇਣੀ ਚਾਹੀਦੀ ਹੈ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਜਿਨ੍ਹਾਂ ਦੇ ਪਰਿਵਾਰ ਨਾਲ ਇੰਨਾ ਸਭ ਕੁਛ ਵਾਪਰ ਗਿਆ ਅਸੀਂ ਉਸ ਪਰਿਵਾਰ ਨੂੰ ਸਰ ਧਮਕੀਆਂ ਦੇ ਰਹੇ ਹਾਂ ਉਸ ਪਰਿਵਾਰ ਨੂੰ ਅਸੀਂ ਕੈਦ ਖਾਨੇ ਦੇ ਵਿੱਚ ਰੱਖਿਆ ਹੋਇਆ ਉਹ ਪਰਿਵਾਰ ਕਹਿ ਰਿਹਾ ਮੈਂ ਮੀਡੀਆ ਨਾਲ ਗੱਲ ਕਰਨਾ ਚਾਹੁੰਦੇ ਹਾਂ ਅਸੀਂ ਸਾਡੀ ਕੋਈ ਸੁਣਵਾਈ ਕਰੇ ਸਰ ਉਸੇ ਪਰਿਵਾਰ ਦੀ ਜਿਹਦੀ ਤੁਹਾਨੂੰ ਮਦਦ ਕਰਨੀ ਚਾਹੀਦੀ ਸੀ ਸਰ ਮੈਂ ਰਾਸ਼ੀ ਦੀ ਮਦਦ ਦੀ ਗੱਲ ਨਹੀਂ ਕਰੂੰਗਾ ਮੁਆਵਜ਼ਾ ਆਰਥਿਕ ਮਦਦ ਸਰ ਉਹਦੀ ਗੱਲ ਨਹੀਂ ਕਰ ਰਿਹਾ ਮੈਂ ਜਿਹਨੂੰ ਭਾਵਨਾਤਮਕ ਤੌਰ 'ਤੇ ਤੁਹਾਨੂੰ ਮਦਦ ਕਰਨੀ ਚਾਹੀਦੀ ਸੀ ਗੱਲ ਨਾਲ ਲਾਉਣਾ ਚਾਹੀਦਾ ਸੀ ਸਰ ਉਸ ਪਰਿਵਾਰ ਨੂੰ ਤੁਸੀਂ ਕੈਦ ਕਰਕੇ ਰੱਖਿਆ ਹੋਇਆ ਅਮਿਤ ਜੀ ਕੇਪੀ ਸਿੰਘ ਜੀ ਜਿਹੜੀ ਗੱਲ ਮਾਂਗੜ ਜੀ ਕਹਿ ਰਹੇ ਹੈ ਇਹ ਗੱਲ ਠੀਕ ਹੈ ਕਿ MP ਨੂੰ ਮਿਲਣ ਦਿੱਤਾ ਗਿਆ ਔਰ ਸਰਕਾਰ ਦੇ MLA ਨੂੰ ਮਿਲਣ ਦਿੱਤਾ ਗਿਆ ਉਹ ਇਸੇ ਕਰਕੇ ਮਿਲਣ ਦਿੱਤਾ ਗਿਆ ਕਿ ਪਰਿਵਾਰ ਦੀ ਮੰਗ ਸੀ ਕਿ ਸਾਡੀ ਕੋਈ ਫਾਈਨੈਂਸ਼ੀਅਲ ਮਦਦ ਕੀਤੀ ਜਾਏ ਪਰਿਵਾਰ ਦੀ ਮੰਗ ਸੀ ਕਿ ਸਾਨੂੰ ਸਾਡੇ ਪਰਿਵਾਰ ਮੈਨੂੰ ਪਤਾ ਸੀ ਸਰ ਤੁਸੀਂ ਫਾਈਨੈਂਸ਼ੀਅਲ ਮਦਦ ਤੇ ਆਓਗੇ ਸਰ ਮੈਂ ਪਹਿਲਾਂ ਇਸੇ ਕਰਕੇ ਕਿਹਾ ਸੀ ਆਰਥਿਕ ਮਦਦ ਦੀ ਮੈਂ ਗੱਲ ਨਹੀਂ ਕਰ ਰਿਹਾ ਸਰ ਮੈਂ ਪਹਿਲਾਂ ਹੀ ਕਿਹਾ ਸੀ ਸਰ ਇਹ ਮਿਸਟਰ ਮੰਗਟ ਇੱਕ ਮਿੰਟ ਪਲੀਜ਼ ਮਿਸਟਰ ਮੰਗਟ ਨਹੀਂ ਪਲੀਜ਼ ਮੈਂ ਮਿਸਟਰ ਮੰਗਟ ਨਾ ਇਦਾਂ ਨਾ ਕਰੋ ਪਲੀਜ਼ ਹਾਂ ਬੋਲੋ ਅਮਿਤ ਜੀ ਬਈ ਪਰਿਵਾਰ ਦੀ ਮੰਗ ਦੇ ਅਨੁਸਾਰ ਜਿਹੜੀ ਉਹਨਾਂ ਨੂੰ ਸਹਾਇਤਾ ਦਿੱਤੀ ਗਈ ਮਾਲੀ ਸਹਾਇਤਾ ਦਿੱਤੀ ਗਈ ਜਾਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਇੱਕ ਨੌਕਰੀ ਸਰਕਾਰੀ ਨੌਕਰੀ ਪਰਿਵਾਰ ਦੀ ਉਹ ਤਾਂ ਮੰਗ ਤੁਸੀਂ ਮੰਨੀ ਨਹੀਂ ਜੋ ਪਰਿਵਾਰ ਨੇ ਕਿਹਾ ਸਾਨੂੰ ਕੁੜੀ ਦਾ ਮੂੰਹ ਦੇਖ ਲੈਣ ਦਿਓ ਸਾਡੀ ਕੁੜੀ ਚਲੀ ਗਈ ਹੈ ਉਹ ਤਾਂ ਮੰਗ ਮੰਨੀ ਨਹੀਂ ਰਾਤੀ 2:30 ਵਜੇ ਸਾ ਸੰਸਕਾਰ ਕਰਤਾ ਕੇਪੀ ਜੀ ਇੱਕ ਮਿੰਟ ਮਿਸਟਰ ਮੰਗਟ ਪਲੀਜ਼ ਮਿਸਟਰ ਮੰਗਟ ਪਲੀਜ਼ ਨਾ ਇਦਾਂ ਕਰੋ ਹਾਂ ਅਮਿਤ ਜੀ ਜੋ ਹਾਈਕੋਰਟ ਨੇ ਤੈਅ ਕੀਤਾ ਵਾ ਉਹ ਵੀ ਬਹੁਤ ਵਧੀਆ ਜਿਹੜੀ ਗੱਲ ਗਰਗ ਜੀ ਨੇ ਕਹੀ ਕਿ ਅੱਛਾ ਹੋਇਆ ਕਿ ਹਾਈਕੋਰਟ ਨੇ ਇੰਟਰਵੀਨ ਕੀਤਾ ਵਾ ਸਰ ਤੁਹਾਡੀ ਸਰਕਾਰ ਦਾ ਰੋਲ ਹੋਣਾ ਚਾਹੀਦਾ ਸੀ ਜਿਨ੍ਹਾਂ ਜਿਨ੍ਹਾਂ ਤੇ ਸਰ ਤੁਹਾਨੂੰ ਸ਼ੱਕ ਹੈ ਇੱਕ ਵਾਰੀ ਉਹਨਾਂ ਨੂੰ ਅਹੁਦਿਆਂ ਤੋਂ ਲਾਉਂਦੇ ਸਰ ਉਹਨਾਂ ਨੂੰ ਪਤਾ ਲੱਗਦਾ ਕੀਤਾ ਕਿ ਉਹਨਾਂ ਨੇ ਇਹਨਾਂ ਦਾ ਸਰਕਾਰ ਸ਼ੈਲਟਰ ਦੇ ਰਹੀ ਉਹਨਾਂ ਨੂੰ ਆ ਕਹਿੰਦਾ ਜੀ ਇੱਕ ਅੱਧੇ ਦਿਨ ਦੇ ਵਿੱਚ SIT ਆ ਹਜੇ ਵੀ ਸਾਰੇ ਇੰਤਜ਼ਾਰ ਕਰਨਾ ਪਊਗਾ ਅਮਨਦੀਪ ਠੀਕ ਹੈ ਲਾਉਂਦੇ ਹੋਏ ਐਕਸ਼ਨ ਇੱਕ ਅੱਧੇ ਦਿਨ 'ਚ ਹੀ ਹੋਏਗਾ ਠੀਕ ਹੈ ਅਮਨਦੀਪ ਲਾਸਟ ਕਮੈਂਟ ਬਿਲਕੁਲ ਸਾਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਇਨਸਾਫ ਦੀਆਂ ਬਹੁਤੀਆਂ ਉਮੀਦਾਂ ਲੋਕਾਂ ਨੂੰ ਰਹਿ ਗਈਆਂ ਨੇ ਤੁਸੀਂ ਯਾਦ ਹੋਗਾ ਤੁਹਾਨੂੰ ਅਮਨਦੀਪ ਤੁਸੀਂ ਕਿਹਾ ਸੀ ਅਮਨਦੀਪ ਇੱਕ ਸਵਾਲ ਲੈ ਲਓ ਅਮਨਦੀਪ ਤੁਸੀਂ ਕਿਹਾ ਸੀਗਾ ਜੁਡੀਸ਼ੀਅਲ ਸਿਸਟਮ ਤੇ ਸਵਾਲ ਚੁੱਕੇ ਸੀਗੇ ਡਾਟਾ ਗਰ ਕਹਿ ਰਹੇ ਆ ਜੁਡੀਸ਼ੀਅਲ ਸਿਸਟਮ ਜਿਉਂਦਾ ਹਜੇ ਨਹੀਂ ਮੈਂ ਉਹੀ ਗੱਲ ਦੱਸ ਰਹੀ ਹਾਂ ਨਾ ਵੀ ਜਦੋਂ ਪ੍ਰਿਯੰਕਾ ਰੈਡੀ ਵਾਲਾ ਕੇਸ ਹੋਇਆ ਸੀ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਸੀ ਹੈਂਗ ਦਾ ਰੇਪਿਸਟ ਉਹਨੂੰ ਫਾਹੇ ਲਾਓ ਕਿਉਂ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਨਿਰਭਿਆ ਦਾ ਇੰਨਾ ਲੰਬਾ ਕੇਸ 8-9 ਸਾਲ ਹੋ ਲੱਗ ਗਏ ਉਹਨੂੰ ਇਨਸਾਫ਼ ਮਿਲਣ ਦੇ ਲਈ ਉਹ ਵੀ ਕਿਉਂ ਕਿਉਂਕਿ ਉਹ ਮੀਡੀਆ ਦੇ ਵਿੱਚ ਆ ਗਿਆ ਸੀ ਪਰ ਉਸ ਤੋਂ ਬਾਅਦ ਕਤਲ ਔਰਤਾਂ ਦੇ ਨਾਲ ਹੁੰਦੇ ਬਲਾਤਕਾਰ ਰੁਕੇ ਨਹੀਂ ਬਰਬਰ ਹੋਏ ਨੇ ਜਬਰ ਜ਼ਿਆਦਾ ਵਧੇ ਨੇ ਤੇ ਬਹੁਤ ਮਤਲਬ ਬਹੁਤ ਘਟੀਆ ਘਿਨੌਣੇ ਤਰੀਕੇ ਦੇ ਨਾਲ ਹੋ ਰਹੇ ਨੇ ਅੱਜ ਦੇ ਸਮੇਂ ਵਿੱਚ ਜਦੋਂ ਇੱਥੇ ਉਹਨਾਂ ਨੂੰ ਪਤਾ ਲੋਕਾਂ ਨੂੰ ਇਨਸਾਫ਼ ਨਹੀਂ ਮਿਲ ਰਿਹਾ ਜਦੋਂ ਬਾਬਰੀ ਮਸਜਿਦ ਵਰਗੇ ਫੈਸਲੇ ਇੱਥੇ ਅਦਾਲਤਾਂ ਦੇ ਵਿੱਚ ਆਉਂਦੇ ਹੋਣ ਨਾ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਇਸ ਦੇਸ਼ ਦੀਆਂ ਅਦਾਲਤਾਂ ਤੋਂ ਕਿਸੇ ਤਰ੍ਹਾਂ ਦੀਆਂ ਕੋਈ ਉਮੀਦਾਂ ਰੱਖਣੀਆਂ ਵੀ ਚਾਹੀਦੀਆਂ ਸੋ ਮੋਟੋ ਲੈ ਲਿਆ ਕੇਸ ਠੀਕ ਗੱਲ ਹੈ ਅਮਨਦੀਪ ਕਿੰਤੋਂ ਉਮੀਦ ਰੱਖੀ ਫਿਰ ਅਮਨਦੀਪ ਕਿੰਤੋਂ ਉਮੀਦ ਰੱਖੀ ਹੈ 2002 ਦੀਆਂ ਵੀ ਫੈਸਲੇ ਉਵੇਂ ਪਏ ਨੇ ਪਰ ਅਦਾਲਤਾਂ ਕੁਛ ਨਹੀਂ ਕਰ ਰਹੀਆਂ ਕਰਨ ਕਰੂਗਾ ਕੌਣ ਲੋਕ ਕਰਨਗੇ ਫੈਸਲੇ ਵੀ ਲੋਕ ਕਰਦੇ ਹੁੰਦੇ ਆ ਇਨਸਾਫ਼ ਵੀ ਲੋਕ ਦਵਾਉਂਦੇ ਨੇ ਡਾਟ ਕਰ ਗਏ ਸਰ ਤੁਸੀਂ ਇਸ ਨਾਲ ਇਤਫਾਕ ਰੱਖ ਦਿਓ ਲਾਸਟ ਕਮੈਂਟ ਤੁਹਾਡਾ ਚਾਹੀਦਾ ਸਰ ਇਹਨਾਂ ਨੂੰ ਹਾਈਕੋਰਟ ਤੇ ਵਿਸ਼ਵਾਸ ਨਹੀਂ ਹੈਗਾ ਕਹਾਂਗਾ ਇਹ ਨੌਜਵਾਨ ਲੜਕੀ ਹੈ ਇਹਨਾਂ ਦਾ ਆਪਣਾ ਇੱਕ ਵਿਚਾਰ ਹੋ ਸਕਦਾ ਹੈ ਸਾਡਾ ਜਿਸ
संविधान के नाल चलता है और संविधान च अदालत तो सब तो उच्चली पोजिशन है। मैं क्योंकि संविधान के विश्वास रखना इस करके मैं अदालतों के चाहे मैं जिता या हारा मेरे को अगे अपील कर दे चाहे मैं जरूरी नहीं भी जो अदालत फैसला करे उन्होंने मैं इंसाफ मानना मैं ये कहाँगा भी फैसला करे असं भी बारी सरकारी मामलों चाहे हाई कोर्ट में कह कि जी तुम फैसला कर दो असं देखा भी इन असं अगे अपील करनी है जो लागू करना मेरी एक बेनती है सिंपल मेरी बीबा बोली नहीं आता बिच प्लीज डोंट डू इट आई आई नैवर स्टॉप मेरी एको बेनती है जिमें इन्होंने कहा भी ये लड़की बोलती है जी मैं उत्थे केस कर दूंगा ये तरीका गलत है असी उस बहस च आए हैं बहस से साढ़े मतभेद हो सकते हैं ये धमकियां देनिया मेरा मतभेद हो सकता है जा तो कोई असी वो कहने भी हाँ ये करे जी तुम कहो कंटैम्प्ट इन्हों मैं तो लगता सियाने ने बहुत राइटर ने कंटैम्प्ट तो उदो हों जो कोर्ट का केस हो सवरकर जी बारे चंगा या माड़ा जो भी कहा है वो कंटैम्प्ट की होगा सो कंटैम्प्ट कहना यह करना अपनी अपनी गल मौके उत्ते रखती पब्लिक सुन रही है बहुत सारे होर भी सुन रहे हो आपे संज्ञान ले लेंगे मैं अज भी ये कहना भी जे हाई कोर्ट ने यदा संज्ञान लिया है तो यह चंगी गल है और मैनू यह चंगी लगी है क्योंकि जो सिट राही गड़बड़ करना दा जो मैं शंका है वह एटलीस्ट हाई कोर्ट के संज्ञान करके शायद वो एक परसेंट अद्धा परसेंट कोई फर्क पै जाए जे मैं इस संविधान को मानता ही नहीं फिर तो मैं इतों का भावें शहरी बना रहा फिर तो गल ही होर है फिर तो होर तरह की लड़ाई है पर मैं इनू मानता ये अंडर मैं नौकरी करी है ये चीज मैं पेंशन दे रहा मैं इनू मानता रहागा ठीक है अमनदीप तुसी ला दे स्टूडेंट हो मैं हां जी लॉ दी स्टूडेंट फिर भी तुहानू जुडिशियल सिस्टम ते विश्वास क्यों नहीं हैगा नहीं विश्वास यही है ना भी तुसी देखो जदों तुसी ये पढ़ाई क्यों करदे पे हो अमनदीप क्यों पढ़ाई करदे पे हो फिर तुसी ये केपी सिंह जी जदों जुडिशियल सिस्टम सिर्फ सरकारां दे कहने ते चलदा होवे जदों जुडिशियल सिस्टम दे आपदे फैसले सरकार दे दरवाजियां तों हुंदे होण तां उहदी इंडिपेंडेंट जुडिशरी दा कोई वजूद नहीं अज दे समें च रह गया इह बिल्कुल सारियां ज्यादातर जिहड़ियां ने कुछ लोक जिहड़े ने जरूर ईमानदार हुंदे ने आपदे दिलों लोकां लई कुछ करना चाहुंदे ने पर अज दे समें जुडिशियल सिस्टम दा कुछ हिस्सा ईमानदार है अमनदीप ईमानदार तुसी जुडिशियल सिस्टम दा कुछ हिस्सा ईमानदार है कुछ लोग हैगे ने ईमानदार बिल्कुल बहुत वकील जज हुंदे ने ईमानदार हां चलो चलो ठीक ठीक है फिर आपां नूं उम्मीद रखनी चाहीदी है आपां नूं उम्मीद रखनी अमनदीप बहुत धन्यवाद तुहाडा दीवान अमित अरोड़ा जी तुहाडा भी बहुत धन्यवाद गुरमनीत मांगड़ तुहाडा भी बहुत धन्यवाद डॉक्टर पहला गर्ग बहुत इंपोर्टेंट पॉइंट तुसीं साडे नाल सांझे कीते आ आपदे तजर्बे विचों भी कुछ चीज़ां सानूं दसियां जिहड़ियां कि शायद इस डिबेट विचों मैनूं लगदा सी मिस हो जांदियां जे तुसीं हैगे हो तां उस डिबेट विचों मिस नहीं होईयां गईयां ते मैनूं लगदा जदों डॉक्टरां दी टीम ते पुलिस प्रशासन की टीम डॉक्टर गर्ग नूं सुनेगी तां उहनूं समझ आ जाएगी कि उन्होंने की दस्सिया ते हुण हाई कोर्ट की दसेगी डॉक्टर गर्ग ने कहा कि हाई कोर्ट ते सानूं विश्वास रखना पवेगा अमनदीप ने भी अखीर ते कहा कुछ लोग ईमानदार हुंदे आ अमित अरोड़ा जी ये गल कह रहे हैं कि हुण जांच होगी उस दे विच डीएम जां पुलिस प्रशासन जिंदा भी कोई रोल हैगा उस नूं बेनकाब किया जाएगा गुरमनीत मांगड़ा दे आपदे सवाल हैगे आ सियासी सवाल भी हैगे आ पर कुल मिला के सवाल यह हैगा कि उत्थे पैरा क्यों लगाया गया जे पैरा लगाया गया तो उस पैरे का जवाब भी देना चाहिए उस पैरे बारे दसना चाहिए कि एस आई टी अंदर जांच कर रही है इसलिए पैरा लगाया गया इसलिए किसी नहीं जान दिता जा रहा कुछ तो चीज़ दसी जाए जे पैरा लगाया गया इहदा मतलब दाल विच कुछ काला सच कोई लुकोया जा रहा तो असी यह सवाल कर रहे हैं हाथरस कांड की हकीकत की है हुण कोर्टा विच मामले चलणगे उत्थों पता लगेगा पर वार बार ये फिर मंच अपील करता जात पात तो उपर उठ के सानू चर्चा करनी चाहिए है सियासत तो भी जात पात तो उपर उठ के मामले चुकने चाहिए है सियासत इस मामले इस करके हाथ पा रही है क्योंकि इन पिछे वोट बैंक भी जुड़िया होया असी जात पात की गल नहीं करते असी मनुखी अधिकारों की गल करते हैं असी संविधान की गल करते हैं बहुत धन्यवाद।